ਉੱਠ ਕਰਦਾ ਫਿਰ ਸਾਹਿਬ
ਸਤਿਗੁਰੂ ਟੀਮ ਜਿੱਤ ਚੁੱਕੀ ਹੈ, ਜੋੜ ਕਰ ਲਓ ਜੀ ਮਾਰ ਕੇ, ਸਤਿਗੁਰੂ ਟੀਮ ਜਿੱਤ ਚੁੱਕੀ ਹੈ। ਨਾਲ ਹੀ ਧੰਨਵਾਦ ਕਰਦੇ ਹਾਂ ਮੁੰਡਾ ਪਟਿਆਲੇ ਵਾਲਾ ਧੁੰਦ ਵਾਲਾ ਬਣੀ ਸਾਡਾ ਜਿਹਦੇ ਕਿ ਆਪਾਂ ਨੂੰ ਮਿੱਤਰ ਹੈ, ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਰੈਪ ਸਿੰਘ ਦੀਆਂ ਸੇਵਾਵਾਂ ਵੀ ਨੇ। ਵੀਰ ਜੀ ਦੌੜ ਕਰ ਰਹੇ ਮਾਰੂ ਤਾਂ ਸੰਧੂ ਵਾਲੀ ਟੀਮ ਜੇਤੂ ਰਹੀ ਹੈ, ਗੁਰੇ ਮਾਰੂ ਤਾਂ ਸੰਧੂ ਜਿੱਤ ਗਈਆਂ ਦੌੜ ਕਰ ਰਹੇ। ਅਗਲਾ ਮੈਚ ਜਨੇਰ ਤੇ ਰੱਜੀ ਵਾਲਾ ਗੁਹਾਟੀ, ਪਹਿਲਾਂ ਡਾਂਗ ਖੜਕ ਗਈ ਹੈ ਗਰਾਊਂਡ ਦੇ ਵਿੱਚ, ਸਵਾਦ ਆਵੇਗਾ ਉਧਰ। ਜਨੇਰ ਤੇ ਰੱਜੀ ਵਾਲਾ ਵੀ ਇਹ ਟੀਮਾਂ ਸੇਡਾ ਬਣ ਲੈਣ ਜਲਦੀ, ਜਨੇਰ ਤੇ ਰੱਜੀ ਵਾਲਾ, ਜਨੇਰ ਤੇ ਰੱਜੀ ਵਾਲਾ। ਜਨੇਰ ਦੀ ਟੀਮ ਵੀ ਆਏ, ਜਨੇਰ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਟੀਮ ਗਰਾਊਂਡ ਦੇ ਵਿੱਚ ਆਵੇ। ਜਨੇਰ ਦੀ ਟੀਮ ਨੂੰ ਬੇਨਤੀ ਹੈ, ਜਨੇਰ ਦੀ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਜਨੇਰ ਦੀ ਟੀਮ, ਜਨੇਰ ਦੀ ਟੀਮ ਜਲਦੀ ਆਵੇ ਗਰਾਊਂਡ ਦੇ ਵਿੱਚ। ਜਨੇਰ ਦੀ ਟੀਮ ਨੂੰ ਬੇਨਤੀ ਕਰਦੇ ਹੋਏ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਜਨੇਰ ਦੀ ਟੀਮ ਹਰੀਕੇ ਕਲਾਂ ਤੇ ਬਾਬਾ ਖੋਸਾ ਰਣਧੀਰ ਕਲੱਬ ਇਹ ਟੀਮ ਆਵੇ ਗਰਾਊਂਡ ਦੇ ਵਿੱਚ। ਬਾਬਾ ਖੋਸਾ ਰਣਧੀਰ ਤੇ ਹਰੀਕੇ ਕਲਾਂ, ਹਰੀਕੇ ਕਲਾਂ ਤੇ ਬਾਬਾ ਖੋਸਾ ਰਣਧੀਰ ਕਲੱਬ, ਜਨੇਰ ਦੀ ਟੀਮ ਗਰਾਊਂਡ ਜਾਵੇ ਜਨੇਰ। ਬਾਬਾ ਹੀਰਾ ਕਲੱਬ ਦੌਗਰ ਉਹ ਟੀਮ ਗਰਾਊਂਡ ਦੇ ਵਿੱਚ ਆ ਜਾਵੇ।
ਪੁਰਾਣਾ ਤੇ ਫਤਿਹਗੜ੍ਹ ਦਾ ਜਿਹੜਾ ਮੈਚ ਖੇਡਿਆ ਜਾਣਾ ਪੁਰਾਣਾ ਵਰਸਿਸ ਫਤਿਹਗੜ੍ਹ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਪੁਰਾਣਾ ਤੇ ਫਤਿਹਗੜ੍ਹ ਦੀ ਟੀਮ ਨੂੰ ਬੇਨਤੀ ਕਰਦੇ ਆ ਲਓ ਖੋਸਾ ਰਾਈਗੜ ਕਬੱਡੀ ਬੋਲ ਆਇਆ ਖੇਡ ਮੈਦਾਨ ਦੇ ਵਿੱਚ ਚਾਰ ਜਾਫੀ ਕਹਿੰਦੇ ਨੀ ਹਰੀ ਕੇ ਕਲਾਂ ਪਿੰਡ ਜਗਦੀਪ ਬਰਾੜ ਦਾ ਪਿੰਡ ਹੈ ਲਓ ਦੇਖਦੇ ਵੀ ਉਸੇ ਪਿੰਡ ਦੇ ਚਾਰ ਜਾਫੀ ਹੈ ਇੱਕ ਨੇ ਕੋਸ਼ਿਸ਼ ਬਹੁਤ ਸੋਹਣੀ ਕੀਤੀ ਦੂਜੇ ਪਾਸੇ ਬੁੱਟ ਫੁੱਟ ਗੱਭਰੂ ਹੈ ਚੜ੍ਹਦੀ ਜਵਾਨੀ ਹੈ ਸੋਲ੍ਹਾਂ ਕੁ ਸਾਲ ਹੈ ਸੋਲ੍ਹਾਂ ਸਾਲ ਜਿਹੜਾ ਉਹ ਕਹਿੰਦੇ ਸ਼ਰਾਰਤਾਂ ਵਾਲਾ ਸਾਲ ਹੁੰਦਾ ਹੈ ਤੇ ਪੁਆਇੰਟ ਖੋਸਾ ਰਤੀ ਟੀਮ ਦੇ ਹਿੱਸੇ ਹੈ ਲਓ ਹਰੀ ਕੇ ਕਲਾਂ ਵਾਲਾ ਠੰਡੇ ਖਾਰ ਪਾਣੀ ਦੀ ਘੁੱਟ ਭਰਦਾ ਹੈ ਕਿ ਸ਼ਰਬਤ ਪਿਆਦੇ ਇਤਰਾ ਕੋਲ ਸੁੱਕ ਕੇ ਗਰਦਾਸੀਆਂ ਵਾਲੇ ਤੇ ਸ਼ਰਬਤ ਪਿਆਦੇ ਇਤਰਾ ਫੁੱਲ ਸੁੱਕ ਕੇ ਗਰਦਾਸੀਆਂ ਵਾਲੇ ਲਓ ਦੇਖਦੇ ਹਰੀ ਕੇ ਕਲਾਂ ਵਾਲਾ ਭਾਈਓ ਕਬੱਡੀ ਪਾਉਣਾ ਹੋਇਆ ਖੇਡ ਵਿੱਚ ਕੋਸ਼ਿਸ਼ ਬਹੁਤ ਸੋਹਣੀ ਕੀਤੀ ਹੈ ਖੋਸਾ ਰਤੀ ਪਿੰਡ ਕਹਿੰਦੇ ਵੀ ਬੀਤੇ ਦਾ ਪਿੰਡ ਹੈ ਰਵਦੀਪ ਰੈਤੀ ਕਹਿੰਦੇ ਵੀ ਉਸ ਪਿੰਡ ਦਾ ਸਰਪੰਚ ਹੈ ਔਰ ਗੁਰਜੀਤ ਗਾਂਧੀ ਨੇ ਤਕੜੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ ਪਿਆਰਾ ਸਿੰਘ ਵਰਗੇ ਦਰਸ਼ਕ ਸੋ ਵਰਗੇ ਆਗੇ ਨੇ ਕਬੱਡੀ ਖੇਡੀ ਹੈ ਖੋਸਾ ਜਲਾਲ ਦੇ ਇਕਬਾਲ ਕਾਲੇ ਨੇ ਕਬੱਡੀ ਖੇਡੀ ਹੈ ਤਾਂ ਉਸੇ ਪਿੰਡ ਦਾ ਆਹ ਡਾਈਵਰ ਸੋਲੂ ਬੜੇ ਵਧੀਆ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਲਓ ਪੁਆਇੰਟ ਜੋ ਹੈ ਬਾਕੀ ਹਿੱਸੇ ਜੁੜਦਾ ਹੋਇਆ ਸੱਜਣ ਕੰਨਾਂ ਦਾ ਮੋਟਰਸਾਈਕਲ ਖਿੱਚਿਆ ਸੀਗਾ ਗਰਾਊਂਡ ਦੇ ਵਿੱਚ ਉਹਨਾਂ ਨੂੰ ਸਨਮਾਨ ਚ ਦੇ ਰਹੇ ਸਤਿ ਬਾਬਾ ਮਹਿੰਦਰ ਸਿੰਘ ਜੀ ਜਿਹੜੇ ਮੁੰਡੇ ਨੇ ਕੰਨਾਂ ਦੇ ਨਾਲ ਮੋਟਰਸਾਈਕਲ ਖਿੱਚਿਆ ਸੀਗਾ ਔਰ ਨਾਲ ਹੀ ਆਪਾਂ ਬੇਨਤੀ ਕਰਦੇ ਹਾਂ ਵੀ ਦੌਧਰ ਦੀ ਟੀਮ ਉਹ ਟੀਮ ਗਰਾਊਂਡ 'ਚ ਆਵੇ ਦੌਧਰ ਦੀ ਟੀਮ ਦੌਧਰ ਦੀ ਟੀਮ ਤੇ ਰੱਜੀਵਾਲ ਦੀ ਟੀਮ ਗਰਾਊਂਡ 'ਚ ਆ ਜਾਣ ਦੌਧਰ ਤੇ ਰੱਜੀਵਾਲ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਕਿਰਪਾ ਕਰਕੇ ਦੌਧਰ ਤੇ ਰੱਜੀਵਾਲ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ ਪੜਾਣਾ ਤੇ ਫਤਿਹਗੜ੍ਹ ਪੜਾਣਾ ਤੇ ਫਤਿਹਗੜ੍ਹ ਖੋਸਾ ਕੋਟਲਾ ਤੇ ਰੌਤਾ ਇਹ ਵੀ ਟੀਮਾਂ ਗਰਾਊਂਡ 'ਚ ਆ ਜਾਣ ਖੋਸਾ ਕੋਟਲਾ ਤੇ ਰੌਤਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਅਗਲੇ ਮੈਚਾਂ ਦੇ ਲਈ ਸਤਰਗੁਰੂ ਦਾ ਮੈਚ ਖੇਡਿਆ ਜਿਹੜਾ ਖੋਸਾ ਕੋਟਲਾ ਵਾਸਤੇ ਐਤਗੜ ਰਸੂਲਪੁਰ ਤੇ ਘੋੜੀ ਦੇ ਖੇਡਦਾ ਹੈ ਇਹ ਵੀ ਟੀਮਾਂ ਤਿਆਰ ਰਹਿਣ ਲਓ ਦੇਖਦੇ ਵੀ ਖੋਸਾ ਰਣਧੀਰ ਪਿੰਡ ਵਾਲਾ ਭਾਈਵਾਲ ਕਬੱਡੀ ਬੋਰਡ ਦੇ ਲਈ ਪੜਿਆ ਹੋਇਆ ਕਹਿੰਦੇ ਵੀ ਪੰਜਾਬ ਦੇ ਵਿੱਚ 12,778 ਪਿੰਡ ਹੈ ਔਰ ਲਗਭਗ 7,000 ਪਿੰਡਾਂ ਦੇ ਵਿੱਚ ਕਬੱਡੀ ਕੱਪ ਕਰਵਾਏ ਜਾਂਦੇ ਆ 7,000 ਪਿੰਡਾਂ ਦੇ ਵਿੱਚ ਬਾਲ ਖੇਡ ਕਬੱਡੀ ਦੇ ਕਹਿੰਦੇ ਵੀ ਸਿਖਾਤਰੂ ਰਹਿੰਦੇ ਆ ਦਰਸ਼ਕ ਵੀਰ ਬੈਠੇ ਹੋਏ ਨੇ ਲਓ ਦੇਖਦੇ ਵੀ ਭਾਈਵਾਲ ਹਰੀ ਕੇ ਕਲਾਂ ਵਾਲਾ ਹੁਣ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਔਰ ਦੇਖਣਗੇ ਵੀ ਬਣੀ ਧੂੜ ਵਾਲਾ ਕੀ ਫੈਸਲਾ ਦੇਊਗਾ ਲਓ ਦੇਖਦੇ ਇੱਕ ਪਾਸੇ ਖੋਸਾ ਰਣਧੀਰ ਵਾਲਾ ਔਰ ਬਣੀ ਧੂੜ ਵਾਲਾ ਸਾਡਾ ਵੀਰ ਸੁਰਿੰਦਰ ਕੌਰ ਦੀ ਹੇਕ ਤਰ੍ਹਾਂ ਮਾਰਦਾ ਵਿਸਲ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਸੋਨੂੰ ਖੋਸਾ ਰਣਧੀਰ ਵਾਲਾ ਕਹਿੰਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਪਾਇਆ ਹੋਇਆ ਉਹਦੇ ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਕਿ ਕਿਸੇ ਦੇ ਮਨ ਦੇ ਵਿੱਚ ਨਹੀਂ ਸੀ ਵਿਚਾਰ ਆਇਆ ਕਿ ਲੋਕਾਂ ਦਾ ਕਬੱਡੀ ਨਾਲ ਇੰਨਾ ਪਿਆਰ ਬਣ ਜੂ ਬੁੱਲ ਪਾਊ ਕਬੱਡੀ ਦਾ ਲੱਖਾਂ ਤੇ ਕਰੋੜਾਂ ਕੋਈ ਇਹੋ ਜੀ ਇੱਥੇ ਸਰਕਾਰ ਬਣ ਜੂ ਤੇ ਕਿਸੇ ਨੇ ਸੋਚਿਆ ਨਹੀਂ ਸੀ ਚੋਹਾਂ ਵਾਲਾ ਕਿ ਟੀਵੀ ਚੈਨਲਾਂ ਦਾ ਕਬੱਡੀ ਸ਼ਿੰਗਾਰ ਬਣ ਜੂ ਕਿ ਟੀਵੀ ਚੈਨਲਾਂ ਦਾ ਕਬੱਡੀ ਸ਼ਿੰਗਾਰ ਬਣ ਜੂ ਤੀਜਾ ਵਿਸ਼ਵ ਵਰਲਡ ਕਬੱਡੀ ਕੱਪ ਹੋਇਆ ਸਭ ਨੇ ਦੇਖਿਆ ਔਰ ਇਹਦੇ ਨਾਲ ਵੀ ਖਤਰੇ ਦਾ ਘੁੱਗੂ ਬੋਲ ਗਿਆ ਤੇ ਫਾਈਨਲ ਜਿਹੜਾ ਉਹ ਜਾਫੀਆਂ ਦੇ ਹਿੱਸੇ ਆ ਚੱਲ ਰਹੀ ਮਨ ਆਪਾਂ ਬੇਨਤੀ ਕਰਦੇ ਅੱਗੇ ਮੈਚਾਂ ਦੇ ਲਈ ਦੌਧਰ ਤੇ ਰੱਜੀਵਾਲ ਏ ਤੇ ਦੋਨੇ ਜਿਹੜੀਆਂ ਇੱਕ ਵਾਰੀ ਗਰਾਊਂਡ ਦੇ ਵਿੱਚ ਆ ਜਾਣ ਦੌਧਰ ਤੇ ਰੱਜੀਵਾਲ ਨਾਲ ਹੀ ਆਪਾਂ ਬੇਨਤੀ ਕਰਦੇ ਕਿ ਪੜਾਣਾ ਤੇ ਫਤਿਹਗੜ੍ਹ ਪੜਾਣਾ ਤੇ ਫਤਿਹਗੜ੍ਹ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਪੜਾਣਾ ਤੇ ਫਤਿਹਗੜ੍ਹ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਕਿਰਪਾ ਕਰਕੇ ਖੋਸਾ ਕੋਟਲਾ ਦੇ ਰੌਤਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਖੋਸਾ ਕੋਟਲਾ ਵਾਸੀ ਰੌਤਾ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਖੋਸਾ ਕੋਟਲਾ ਤੇ ਰੌਤੇ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ ਲਓ ਖੋਸਾ ਧੀਰਵਾ ਭਾਈਵਾਲ ਕਬੱਡੀ ਬੋਰਡ ਨੂੰ ਵੀ ਪਾਇਆ ਹੋਇਆ ਖੇਡ ਮੈਦਾਨ ਦੇ ਵਿੱਚ ਕਿਰਪਾ ਕੌਂਦੀ ਖੇਡਣ ਲਈ ਬੁਲਦੇ ਰਹੇ ਖੁੱਲੇ ਖੁੱਲੇ ਵੀਜੇ
ਇਹਨਾਂ ਖਿਡਾਰੀਆਂ ਦੇ ਦਾਣੇ ਪਾਣੀ ਵਿੱਚ ਲਿਖਦੇ ਕੈਨੇਡਾ ਦੇ ਨੂੰ ਬਰਗਰ ਪੀਜੇ ਰਹਿਣ ਨਸ਼ਿਆਂ ਤੋਂ ਦੂਰ ਤੇ ਕਰਮ ਸਰੀਰ ਦੀ ਕੇ ਮਾਲਕਾ ਰੱਖੀ ਤੂੰ ਕਬੱਡੀ ਉੱਤੇ ਬੇ ਮਾਲਕਾ ਹਲੋ ਰੱਖੀ ਤੂੰ ਕਬੱਡੀ ਰੂਪ ਸਿੰਘ ਹਾਸ ਆ ਜੇ ਹੁਣ ਸਾਡੇ ਨਾਲ ਸੰਪਰਕ ਕਰ ਰੂਪ ਸਿੰਘ ਹਾਸ ਕੈਨੇਡਾ ਦੇ ਸਾਡੇ ਕੋਲ ਸਟੇਜ ਤੇ ਸੰਪਰਕ ਕਰ ਅਮਰੀਕਾ ਲਾਲੀ ਰੂਪ ਸਿੰਘ ਜੀ ਹਾਸ ਉਸ ਸਟੇਜ ਤੇ ਪੁੱਜਣ ਆਪਾਂ ਬੇਨਤੀ ਕਰਦੇ ਹਾਂ ਸਨਮਾਨਯੋਗ ਸ਼ਖਸੀ ਅਦਰ ਰੂਪ ਸਿੰਘ ਜੀ ਹਾਸ ਉਸ ਸਟੇਜ ਤੇ ਪੁੱਜਣ ਕਿਰਪਾ ਕਰਕੇ ਆਓ ਖੁਰਸਾ ਰਤੀ ਵਾਲਾ ਫਿਰ ਕਹਿੰਦੇ ਵੀ ਡਾਲਰ ਲੱਕ ਭਰ ਗਿਆ ਦਿੱਲੀ ਗਿਆ ਤੇ ਲਿਆ ਵੀ ਲਹਿਜਾ ਵੀ ਲਹਿਜਾ ਮੇਰਾ ਲੱਕ ਮਿਲ ਗਈ ਕਹਿੰਦੇ ਵੀ ਰਤੀਵਾ ਲੱਕ ਭਰ ਗਿਆ ਦੇ ਪੁਆਇੰਟ ਕਾਫੀ ਆ ਦੇਸ਼ ਹੈਲੋ ਹਾਂਜੀ ਅੰਗਰੇਜ਼ ਹੈ ਠੇਕੇਦਾਰ ਇਹਨਾਂ ਨੂੰ ਪਹੁੰਚਿਆ ਤੌਰ ਇਹੀ ਸਾਕਾਰਾ ਸੀ ਲਾਲੀ ਜਿਹੜੇ ਲਾਲੀ ਵੀਰ ਜਿਹਨਾਂ ਨੇ ਵੱਡੇ ਮਾਨ ਸਨਮਾਨ ਭੇਜੇ ਹੈ ਆਪਣੇ ਦਸ ਮਾਣ ਦੀ ਕਿਰਤ ਕਮਾਈ ਦੇ ਵਿੱਚੋਂ ਆਪਾਂ ਧੰਨਵਾਦ ਕਰਦੇ ਜਿੰਨੇ ਵੀ ਸਾਡੇ ਲਾਲੀ ਵੀਰ ਹੈ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਸੇ ਨੇ 10 ਕਿਸੇ ਨੇ 20 ਕਿਸੇ ਨੇ 100 ਕਿਸੇ ਨੇ 200 ਕਿਸੇ ਨੇ 10,000 ਕਿਸੇ ਨੇ 15,000 ਕਿਸੇ ਨੇ 51,000 ਵੱਡੇ ਮਾਨ ਸਨਮਾਨ ਭੇਜੇ ਹੈ ਆਪਾਂ ਸਾਰੇ ਲਈ ਧੰਨਵਾਦ ਕਰਦੇ ਹਾਂ ਕਿਉਂਕਿ ਬਿੰਦਰ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦੇ ਪਰਿਵਾਰ ਨੇ ਕੱਲ੍ਹ ਹਾਊਸ ਕਰਵਾਇਆ ਸੀ ਵੀ ਅਗਲੇ ਸਾਲ ਇੱਥੇ ਰੱਖ ਸਾਰਾ ਟੱਪਰ ਹੀ ਪੈ ਗਿਆ ਜਿਵੇਂ 57 ਬਣਾਉਣੀ ਹੁੰਦੀ ਹੈ ਤੇ ਪੁਆਇੰਟ ਜਿਹੜਾ ਰੇਂਡਰ ਦੇ ਹਿੱਸੇ ਜੁੜਦਾ ਹੋਇਆ ਚੱਲੋ ਰਾਈ ਮੈਂ ਸੋਨੂੰ ਫਿਰ ਦੇਖਦੇ ਵੀ ਕੋਸਾ ਦੇ ਧੀਰਵਾ ਕਬੱਡੀ ਕਬੱਡੀ ਕਰਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੁਣ ਚਾਰ ਜਾਫੀ ਦੇਖਦੇ ਵੀ ਹਰੀਕੇ ਕਲਾਂ ਦੀ ਧਰਤੀ ਦੇ ਹੈ ਔਰ ਦੂਜੇ ਪਾਸੇ ਕਹਿੰਦੇ ਵੀ ਮੋਗਾ ਜ਼ਿਲ੍ਹਾ ਹੈ ਔਰ ਕਿਸੇ ਸਮੇਂ ਦੇ ਵਿੱਚ ਕਹਿੰਦੇ ਵੀ ਮੋਗੇ ਦੀ ਅੱਧੀ ਆ ਉਹ ਮਸ਼ਹੂਰ ਹੋਇਆ ਕਰਦੀ ਸੀ ਜਿਵੇਂ ਅੱਜ ਕੱਲ੍ਹ ਜਗਰਾਵਾਂ ਦੀ ਰੌਸ਼ਨੀ ਮਸ਼ਹੂਰ ਹੈ ਬੋਕਸਰ ਦੀ ਬਾਕੀ ਮਸ਼ਹੂਰ ਹੈ ਅਨੰਦਪੁਰ ਦਾ ਹੋਲਾ ਮਹੱਲਾ ਮਸ਼ਹੂਰ ਹੈ ਇਹਦੇ ਨਾਲ ਹੀ ਸਾਡੇ ਸਿੱਖ ਸਾਹਿਬ ਦੱਸਦੇ ਹੈ ਵੀ ਜਿਹੜੀ ਕੋਸਾ ਦੇ ਧੀਰਵਾ ਕਿੱਥੇ ਆ ਸ਼ਰਮਾ ਅਗਲੇ ਮੈਚ ਦੀਆਂ ਟੀਮਾਂ ਵੀ ਜਿਹੜੀਆਂ ਖੇਡ ਮੈਦਾਨ ਤੋਂ ਪੁੱਜ ਚੁੱਕੀਆਂ ਹੈ ਪੁਰਾਣਾ ਬਸ ਬਰੀਕੀ ਦੂਸਰੀ ਟੀਮ ਅਨਾਊਂਸ ਕਰ ਦਿਓ ਅਗਲੀਆਂ ਟੀਮਾਂ ਦੇ ਫਤਿਹਗੜ੍ਹ ਦੀ ਟੀਮ ਪਹਾੜਾ ਦੇ ਫਤਿਹਗੜ੍ਹ ਦੇ ਖੇਡਦਾ ਹੈ ਦੋਨੇ ਟੀਮਾਂ ਗਰਾਊਂਡ 'ਚ ਆ ਗਈਆਂ ਨੇ ਫਤਿਹਗੜ੍ਹ ਦੇ ਪਹਾੜਾ ਉਸ ਤੋਂ ਅਗਲੇ ਮੈਚ ਦੀਆਂ ਜਿਹੜੀਆਂ ਟੀਮਾਂ ਖੇਡ ਪਾ ਦੇ ਵਿੱਚ ਰੁਕ ਜਾਣ ਕਿਰਪਾ ਕਰਕੇ ਦੌੜ ਦੀ ਟੀਮ ਜਿਹੜੀ ਜੇਤੂ ਲਿਖਣ ਦੀ ਰਾਣਾ ਕਲੱਬ ਬਾਬਾ ਹੀਰਾ ਲਾਲ ਕਲੱਬ ਦੌੜ ਬਾਬਾ ਹੀਰਾ ਕਲੱਬ ਦੌੜ ਦੀ ਟੀਮ ਤੁਸੀਂ ਜੇਤੂ ਲਿਖ ਲਓ ਜੀ ਰੱਜੀ ਵਾਲੇ ਦੇ ਨਹੀਂ ਆਉਣਾ ਬਾਬਾ ਹੀਰਾ ਕਲੱਬ ਦੌੜ ਦੀ ਟੀਮ ਜੇਤੂ ਲਿਖ ਲਓ ਜੀ ਪੁਰਾਣਾ ਤੇ ਫਤਿਹਗੜ੍ਹ ਦੇ ਦਰਮਿਆਨ ਕਬੱਡੀ ਦਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਸਾਡੇ ਕਬੱਡੀ ਦੀ ਸਰਕਾਰ ਜੋ ਸ਼ਿਕੀ ਦਾ ਕਮਾਂਡ ਬਣਾਉਣਾ ਦੀ ਆਪਣੀ ਟੀਮ ਲੈ ਕੇ ਵਿਸ਼ੇਸ਼ ਤੌਰ ਤੇ ਹੋ ਚੁੱਕੇ ਹੈ ਰਾਜ ਦਾ ਮਰੀਕ ਵੀ ਕਾਫੀ ਦੇਰ ਸਮੇਂ ਬਾਅਦ ਬਦਲੀ ਆਇਆ ਹੈ ਉਸ ਵੀਰ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਜਲਦੀ ਨਾਲ ਇਕਬਾਲ ਜੀ ਮੈਚ ਸ਼ੁਰੂ ਕਰਵਾ ਦਿੱਤਾ ਜਾਵੇ ਰਾਮਾ ਬਸ ਖੋਸੇ ਪੋਰਟਲ ਦੀਆਂ ਜਿਹੜੀਆਂ ਟੀਮਾਂ ਹੈ ਉਹ ਵੀ ਕਰਦੇ ਵਾਲੀ ਗਰਾਊਂਡ ਦੇ ਵਿੱਚ ਜਲਦੀ ਨਾਲ ਪੁੱਜ ਜਾਣ ਦੌਦਰ ਦੀ ਟੀਮ ਦੇ ਤੂੰ ਲਿਖ ਲਓ ਦੋਰੇ ਭਾਈ ਬਾਬਾ ਹੀਰਾ ਕਲੱਬ ਦੌਦਰ ਤੇ ਖੋਸਾ ਰਤੀ ਵੀ ਜੇ ਤੂੰ ਲਿਖ ਲਓ ਪੜਾੜਾ ਦੇ ਫਤਿਹਗੜ੍ਹ ਦਾ ਮੈਚ ਸ਼ੁਰੂ ਕਰਵਾ ਦਿਓ ਜੀ ਭਿੰਦਰ ਸਿੰਘ ਜੀ ਨੂੰ ਸਨਮਾਨ ਕੀਤਾ ਜਾਣਾ ਹੈਗਾ ਟੂਰਨਾਮੈਂਟ ਕਮੇਟੀ ਵੱਲੋਂ ਤੇ ਸਾਡੇ ਪਟਵਾਰੀਆਂ ਵੱਲੋਂ ਅਸੀਂ ਸਾਡੇ ਬਾਬਾ ਭਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਰਹਿਣ ਪਾਈ ਹੈ ਟੂਰਨਾਮੈਂਟ 21ਵਾਂ ਟੂਰਨਾਮੈਂਟ ਹੋ ਰਿਹਾ ਸ਼ਾਨਦਾਰ ਅਸੀਂ ਤਾਂ ਮੇਰੇ ਵੀਰੋ ਸੇਵਾਦਾਰ ਸੇਵਾ ਕਰਦੇ ਹਾਂ ਅਸਲ ਜਿਹੜਾ ਬੇਨਤੀ ਆ ਬਾਬਾ ਜੀ ਦਾ ਹੀ ਆ ਟੀਮਾਂ ਜਿਹੜੀਆਂ ਬੇਟ ਕਮਾਲ ਦੀ ਰੁਕ ਜਾਣ ਮੈਚ ਸ਼ੁਰੂ ਹੋ ਜਾ ਰਿਹਾ ਪੁਰਾਣਾ ਉੱਜ ਚੁੱਕੀ ਹੈ ਪਿੰਡ ਵਾਲੀ ਸਾਈਡ ਤੇ ਦੂਸਰੇ ਬੰਨੇ ਜਿਹੜੀ ਟੀਮ ਹੈ
ਉਹ ਬਿਲਕੁਲ ਫਤਿਹਗੜ੍ਹ ਦੀ ਟੀਮ ਹੈ ਕਾਕੇ। ਫਤਿਹਗੜ੍ਹ ਦਾ ਪਿੰਡ ਹੈ, ਸਰਦਾਰ ਹਰਵਿੰਦਰ ਸਿੰਘ ਦਾ ਪਿੰਡ ਹੈ। ਪਹਿਲੀ ਜਿਹੜੀ ਕਬੱਡੀ ਜਿੱਥੇ ਮੈਂ ਖੁਸ਼ਰਦੀਪ ਤੇ ਬਲਜੀਤ ਦੀ ਗੱਲ ਕੀਤੀ ਹੈ, ਉੱਥੇ ਗੋਗੋਵਾਲੀ ਪਿੰਡ ਦਾ ਗਗਨ ਦੀ ਵੀ ਸ਼ਰਮਾ ਸਟੂਡੀਓ ਤੇ ਇੰਟਰਨੈਟ ਲੈ ਕੇ ਮੇਰੇ ਵੀਰ ਇੱਕ ਕੈਮਰੇ ਤੇ ਘੁਮਾ ਲੈਣਾ, ਸਭ ਤੋਂ ਪਹਿਲਾਂ ਮੇਰੇ ਸਿੰਘ ਨੂੰ ਸਮਾਪਤ ਕੀਤਾ ਜਾਣਾ ਹੈ। ਇੰਟਰਨੈਟ ਵਾਲੇ ਮੇਰੇ ਵੀਰ ਕੈਮਰੇ ਪਲੀਜ਼ ਇੱਧਰ ਕਰ ਲਓ। ਸਾਡੇ ਸਰਦਾਰ ਜੋ ਸੰਤ ਬਾਬਾ ਬਹਿੰਦਰ ਸਿੰਘ ਜੀ ਸਮੂਹ ਟੂਰਨਾਮੈਂਟ ਕਮੇਟੀ ਵੱਲੋਂ ਸੰਤ ਬਾਬਾ ਹੈਲੋ ਸਮੂਹ ਟੂਰਨਾਮੈਂਟ ਕਮੇਟੀ ਵੱਲੋਂ ਤੇ ਸਾਡੇ ਬੱਚਿਆਂ ਵੱਲੋਂ ਸੰਤ ਬਾਬਾ ਬਹਿੰਦਰ ਸਿੰਘ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਵਾਹਿਗੁਰੂ ਦੇ ਬਖਸ਼ੇ ਹੋਏ ਜਕਾਰਿਆਂ ਦੇ ਵਿਚਕਾਰ ਬਾਬਾ ਜੀ ਦਾ ਸਨਮਾਨ ਹੋ ਰਿਹਾ ਹੈ। ਔਰ ਮੈਂ ਦੇਖਦਾ ਵੀ ਸ੍ਰੀ ਹਰਿਮੰਦਰ ਸਾਹਿਬ ਦਾ ਦੇਹ ਸਰੂਪ ਅਤੇ ਮਾਨ ਸਨਮਾਨ ਬਖਸ਼ੇ ਗਏ ਨੇ। ਰਾਧਾ ਤੇ ਖੋਸੇ ਗੋਗਲ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਣਾ ਹੈ। ਚੱਲ ਵੀ ਨਾਜਾ ਦਾ ਬਾਬਾ ਭੜਾਣੇ ਵਾਲਾ ਵਿਸ਼ੇਸ਼ ਤੌਰ ਤੇ ਉੱਠਿਆ ਹੋਇਆ, ਜਿਹੜਾ ਕਹਿੰਦਾ ਵੀ ਕੁਲਵਿੰਦਰ ਸਿੰਘ ਸ਼ੋਕਰ ਦੀ ਟੀਮ ਲਈ ਖੇਡਿਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਡਰਬੀ ਦੀ ਟੀਮ ਲਈ ਧੁੰਮਾ ਪਾਉਣ ਵਾਲਾ ਕਬਰੂ ਨਾਲ ਭੜਾਣੇ ਦਾ ਜਗਵੀਰ, ਆਪਾਂ ਉਸ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਫਰੋੜ ਪਿੰਡ ਦਾ ਗੋਰਾ ਸਾਹਮਣੇ ਮੈਂ ਦੇਖਦਾ ਵੀ ਨਾਲ ਭੜਾਣੇ ਵਾਲਾ ਇੱਕ ਬੰਦੇ ਪ੍ਰਵੰਤ ਭੜਾਣਾ ਦੇ ਨਾਲ ਜੱਗਾ ਭੜਾਣੇ ਦਾ ਘੁੱਟੋ ਦਾ ਪਿੰਡ ਹੈ ਕਿ ਕਰ ਅੰਬੀ ਨੂੰ ਚੇਤੇ ਦੁਨੀਆਂ ਭੁੱਖਾ ਮਾਰਦੀ, ਕਿ ਯਾਰਾਂ ਵਿੱਚ ਮਿਸਾਲ ਹੈ ਕੇਵਲ ਤੇ ਦਰਬਾਰ ਦੀ ਤੇ ਘਾਟ ਦੀ ਪੂਰੀ ਹੋਣੀ, ਘੁੱਟੋ ਵਰਗੇ ਯਾਰ ਦੀ ਭੜਾਣਾ ਪਿੰਡ ਹੈ ਜੱਗਾ ਨਾਮ ਹੈ ਇਸ ਨੌਜਵਾਨ ਕਬਰੂ ਦਾ, ਜਿਸ ਨੌਜਵਾਨ ਨੇ ਬਹੁਤ ਹੀ ਤਕੜਾ ਜਰਪਾ ਲਾਇਆ ਖੇਡ ਮੈਦਾਨ ਵਿੱਚ। ਲਓ ਅਗਲੀ ਕਬੱਡੀ ਦੀ ਉਹਨਾਂ ਦੀ ਗੋਗੋ ਵਾਲੇ ਪਿੰਡ ਦੇ ਗਗਨਦੀਪ ਸਿੰਘ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਹੁਣ ਤਿੰਨੇ ਜਾਫੀ ਦੇ ਕਹਿ ਰਹੇ ਨੇ ਸਰੀਰ ਆ ਤਿੰਨੇ ਜਾਫੀਆਂ ਦੇ ਮੋਠੂ ਦੇ ਗੱਭਰੂ ਹੈ, ਪਰ ਗਗਨ ਨੂੰ ਕਹਿੰਦੇ ਵੀ ਤਜਰਬਾ ਪੱਕਾ ਬਾਲ ਖੇਡ ਕਬੱਡੀ ਦਾ, ਪਰ ਫਿਰ ਵੀ ਟੱਕਰ ਜਿਹੜੀ ਬਰਾਬਰ ਦੀ ਦਿੱਤੀ ਹੈ, ਪਰ ਆਉਣ ਜਿਹੜਾ ਰੇਤਰ ਦੇ ਹਿੱਸੇ ਜੁੜਦਾ ਹੋਇਆ ਇਹ ਬੈਠਾ ਕੰਧਾਂ ਕੋਲੇ ਥਾਪੀਆਂ ਨੂੰ ਮਾਰਦਾ, ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ ਜਦੋਂ ਮਿਲ ਗਿਆ ਵੀ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨੀ ਜੀ ਲੱਗਦਾ, ਘੋੜੀ ਘੋੜੀਆਂ ਤੇ ਦੇਖ ਲਈ ਭੁਲਾ ਕੇ ਤੇ ਘਰੇ ਪਤਾ ਕੀ ਲੱਗਦਾ, ਘੋੜੀ ਘੋੜੀਆਂ ਤੇ ਦੇਖ ਲਈ ਭੁਲਾ ਕੇ ਤੇ ਘਰੇ ਪਤਾ ਕੀ ਲੱਗਦਾ। ਹੁਣ ਚਾਰ ਲਾਫੀ ਹੈ ਭਰਾਣਾ ਪਿੰਡ ਕਹਿੰਦੇ ਵੀ ਸਰਾਦੀ ਜਿਹੜੇ ਫਿਰੋਜ਼ਪੁਰ ਦਾ ਪਿੰਡ ਹੈ, ਸਰਬਜੀਤ ਬੱਬੂ ਪੱਕੇ ਤੌਰ ਤੇ ਕਹਿੰਦੇ ਵੀ ਕੈਨੇਡਾ ਦੇ ਵਿੱਚ ਵਸ ਗਿਆ, ਉਸੇ ਪਿੰਡ ਦੀ ਟੀਮ ਆ ਉਸੇ ਪਿੰਡ ਦੇ, ਇਹ ਚਾਰ ਲਾਫੀ ਹੈ ਬਸ ਸਾਹਮਣੇ ਦੇਖਦੇ ਵੀ ਕੁਲਵੰਤ ਸਿੰਘ ਭੜਾਣੇ ਫੌਜੀ ਦਾ ਪਿੰਡ ਹੈ ਰਾਤਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਭਗਤ ਸਿੰਘ ਜੀ ਕੌਣ
ਉਹ ਆਪ ਤਰਲੇ ਬਣੀਆਂ ਸੀਗੇ ਉਹਨਾਂ ਦੇ ਪੰਜੇ ਨੂੰ ਸੰਭਵ ਮੇਰੇ ਨੇ ਸ਼ਰਮਾ ਭਾਰ ਸਿੰਘ ਬਿਜਲੀ ਬੋਰਡ ਉਹਨਾਂ ਨੂੰ ਸਨਮਾਨ ਚ ਦੇ ਰਹੇ ਸੰਭਵ ਦੱਸਿਆ ਕਿ ਇਹਨਾਂ ਨੇ ਸਾਰਾ ਸਹਿਯੋਗ ਦਿੱਤਾ ਹੈਗਾ ਟੂਰਨਾਮੈਂਟ ਵਾਸਤੇ ਲਓ ਦੇਖਦੇ ਵੀ ਸਾਹਮਣੇ ਹੁਣ ਲਾਈਓਨ ਗੋਰਾ ਪੜਾੜੇ ਪਿੰਡ ਦਾ ਭਾਰ ਪਗਲ ਲੋਹਦਾ ਹੋਇਆ ਜਾਂਦਾ ਖੇਡ ਮੈਦਾਨ ਦੇ ਵਿੱਚ ਆਪਾਂ ਦੇਖਦੇ ਵੀ ਪੜਾੜਾ ਪਿੰਡ ਜਿਹੜਾ ਖਿਡਾਰੀਆਂ ਦਾ ਪਿੰਡ ਹੈ ਕੁਲਵੰਤ ਸਿੰਘ ਗੋੜੇ ਨੂੰ ਦੁਨੀਆ ਜਾਣਦੀ ਬਲਵੰਤ ਤੋਂ ਦੀ ਗੱਲ ਚੱਲੀ ਲਓ ਜੀ ਨਾਲ ਮੇਰੀ ਬੇਨਤੀ ਹੈ ਰਾਹ ਦੇ ਟੀਮ ਰਾਹਾਂ ਗਰਾਊਂਡ ਦੇ ਵਿੱਚ ਪੁੱਜ ਜਾਵੇ ਜਲਦੀ ਨਾਲ ਖੋਸਾ ਕੋਟਲਾ ਤੇ ਗਿੰਦਗੜ ਦੀ ਟੀਮ ਕਬੱਡੀ ਸੈਂਟਰ ਵੱਲੋਂ ਭਾਰ ਦੇ ਮੈਚ ਦੀਆਂ ਟੀਮਾਂ ਨੇ ਜਲਦੀ ਨਾਲ ਗਰਾਊਂਡ ਦੇ ਉੱਤੋਂ ਜਾਵੇ ਇਸ ਮੈਚ ਦੀ ਜੇਤੂ ਟੀਮ ਜੋਰਾ ਜੀ ਪੜਾੜੀ ਦੀ ਟੀਮ ਜੇਤੂ ਆ ਜੀ ਨੋਟ ਕਰ ਲਓ ਕਿਰਪਾ ਕਰਕੇ ਰਾਂਦੇ ਦੀ ਟੀਮ ਹੱਥ ਖੜਾ ਕਰ ਦੇਵੇ ਜੀ ਜਿੱਥੇ ਤੇਰੀ ਆਵਾਜ਼ ਨੂੰ ਸੁਣਦੀ ਹੈ ਇੱਕ ਮਿੰਟ ਤੋਂ ਬਾਅਦ ਤੱਕ ਜੇਤੂ ਦੌਰਾਨ ਖੋਸੇ ਗੋਲੇ ਦੀ ਟੀਮ ਨੂੰ ਦਿੱਤਾ ਜਾਣਾ ਹੈ ਡਾਲੇ ਵਾਲੀ ਦੀ ਟੀਮ ਨੂੰ ਜਿਹੜੀ ਪਾਈ ਹੈ ਜਲਦੀ ਨਾਲ ਮੇਰੀ ਬੇਨਤੀ ਰਾਂਦੇ ਦੀ ਟੀਮ ਪੁੱਜ ਜਾਵੇ ਜਿੱਥੇ ਸਾਡੇ ਸਰਕਾਰ ਦੇ ਖਿਡਾਰੀ ਆਵਾਜ਼ ਨੂੰ ਸੁਣਦੇ ਆ ਔਰ ਇੰਦਗੜ ਤੇ ਖੋਸਾ ਕੋਟਲਾ ਜੀ ਸੈਂਟਰ ਵੱਲੋਂ ਭਾਰ ਦੀਆਂ ਟੀਮਾਂ ਖੋਸਾ ਕੋਟਲਾ ਪਹੁੰਚ ਗਿਆ ਇੰਦਗੜ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਜਾਵੇ ਜਲਦੀ ਨਾਲ ਨਿਰਦੇਸ਼ ਇੰਦਗੜ ਦਾ ਅਗਲੀਆਂ ਟਾਂਗਾਂ ਨਾਲ ਹੀ ਜੋਰਾ ਜੀ ਉੱਕਰੀਆਂ ਕਰ ਦੋ ਦੂਸਰੇ ਰਾਊਂਡ ਦੀਆਂ ਅੱਜ ਜਸਵੀਰ ਸਿੰਘ ਜੀ ਹਾਂਜੀ ਡਾਕਟਰ ਸਤਨਾਮ ਔਗੜਾ ਜੇ ਹੋਰ ਤਾਂ ਸਾਡੇ ਕੋਲ ਸੰਪਰਕ ਕਰਨਾ ਡਾਕਟਰ ਸਤਨਾਮ ਔਗੜਾ ਵਾਲੇ ਖੋਸੇ ਕੋਟਲੇ ਦੀ ਟੀਮ ਆਈ ਆ ਰੌਂਦੇ ਦੀ ਟੀਮ ਆਵੇ ਜਲਦੀ ਗਰਾਊਂਡ ਦੇ ਵਿੱਚ ਰੌਂਦੇ ਦੀ ਟੀਮ ਨੂੰ ਬੇਨਤੀ ਕਰਦੇ ਆ ਰੌਂਦੇ ਦੀ ਟੀਮ ਜਲਦੀ ਗਰਾਊਂਡ ਦੇ ਵਿੱਚ ਆਵੇ ਖੋਸੇ ਕੋਟਲੇ ਦੀ ਟੀਮ ਪੁੱਜੀ ਹੋਈ ਹੈ ਸੈਂਟਰ ਵੱਲੋਂ ਦੀ ਨਾਲ ਹੀ ਇੰਦਗੜ ਦੇ ਖੋਸਾ ਕੋਟਲਾ ਦਾ ਮੈਚ ਹੈ ਉਹ ਵੀ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਵਿੱਚ ਆਉਣ ਦੀ ਇਕਬਾਲ ਜੀ ਇੱਕ ਮਿੰਟ ਭਾ ਲਓ ਜੇ ਰੌਂਦੇ ਦੀ ਟੀਮ ਇੱਕ ਮਿੰਟ ਦੇ ਵਿੱਚ ਆਉਂਦੀ ਹੈ ਤਾਂ ਠੀਕ ਹੈ ਨਹੀਂ ਅਸੀਂ ਨੂੰ ਹਾਂਜੀ ਡਾਕਟਰ ਤੇ ਸਤਪਾਲ ਠੇਕੇਦਾਰ ਇਹ ਦੋਨੇ ਸਾਡੇ ਕੋਲ ਸੰਪਰਕ ਕਰਨ ਦਾ ਵਿਸ਼ੇਸ਼ ਸਵਾਗਤ ਕੀਤਾ ਜਾਣਾ ਹੈ ਸਾਡੇ ਵੱਲੋਂ ਕਿਉਂਕਿ ਇਹ ਸੇਵਾਵਾਂ ਦਿੰਦੇ ਆ ਸਾਨੂੰ ਟੂਰਨਾਮੈਂਟ ਦੇ ਵਿੱਚ ਡਾਕਟਰ ਸਤਨਾਮ ਔਗੜ ਤੇ ਸਤਪਾਲ ਸਿੰਘ ਠੇਕੇਦਾਰ ਖੋਸੇ ਕੋਟਲੇ ਨੂੰ ਜੇਤੂ ਦੇਣ ਲੱਗੇ ਹੈ ਨਾਲ ਹੀ ਬੇਨਤੀ ਕਰਦੇ ਹਾਂ ਕਿ ਜਿੱਦਾਂ ਵੀਰਾਂ ਨੂੰ ਸਾਡੇ ਸਨਮਾਨ ਚ ਨਹੀਂ ਦੇ ਸਕੇ ਜਾਂ ਇੱਥੇ ਨਹੀਂ ਪਹੁੰਚ ਸਕੇ ਉਹਨੇ ਸਾਨੂੰ 1100 ਜਾਂ 1100 ਤੋਂ ਵੱਧ ਦੀ ਸੇਵਾ ਦਿੱਤੀ ਹੈ ਉਹ ਸਾਡੇ ਕੋਲ ਸੰਪਰਕ ਕਰ ਲੈਣ ਮੌਸਮ ਦੀ ਖਰਾਬੀ ਹੈ ਬਸ ਜਾਂ ਪਤਾ ਕੋਈ ਮਤਲਬ ਫਿਰ ਭੁੱਲ ਜਾਂਦੇ ਨੇ ਵੀਰੋ ਹੁੰਦਾ ਤਾਂ ਵੀ ਹੋ ਰਹੀ ਹੈ ਤੇ ਸਾਡੇ ਕੋਲ ਸੰਪਰਕ ਕਰਿਓ ਤੇ ਇਸ ਤੋਂ ਬਾਅਦ ਸਮਾਨ ਦੇ ਦਿੱਤੇ ਜਾਣੇ ਆ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕਿਤੇ ਨਾ ਰਹਿ ਵੀ ਗਿਆ ਬੋਲਣ ਵਾਲੇ ਉਹਦੇ ਸਾਨੂੰ 1100 ਜਾਂ 1100 ਤੋਂ ਵੱਧ ਦੀ ਸੇਵਾ ਦਿੱਤੀ ਹੈ ਸਾਡੇ ਕੋਲ ਸੰਪਰਕ ਕਰਨਾ ਖੋਸੇ ਕੋਟਲੇ ਦੀ ਟੀਮ ਜੇਤੂ ਲਿਖ ਲਓ ਜੀ ਤੁਸੀਂ ਖੋਸੇ ਕੋਟਲੇ ਦੀ ਟੀਮ ਜੇਤੂ ਲਿਖ ਲਓ ਘੋਲੀਆ ਤੇ ਰਸੂਲਪੁਰ ਜੀ ਲਾਲੀ ਅੱਖਾਂ ਤੋਂ ਹਟਾਤਾ ਸਿੰਘ ਹੈ ਦਸਤਾਰ ਸਜਾ ਰਿਹਾ ਹੈ ਇਹਦਾ ਵੀ ਤੁਸੀਂ ਬਾਅਦ ਦੇ ਵਿੱਚ ਮਾਨ ਸਨਮਾਨ ਕਰਨਾ ਹੈ ਅੱਖਾਂ ਤੋਂ ਵਡਾਕਾ ਸਿੰਘ ਹੈ ਬਿਲਕੁਲ ਜਿਹੜਾ ਦਿਖਾਈ ਨਹੀਂ ਦਿੰਦਾ ਪਰਮਤ ਸਿੰਘ ਫੌਜੀ ਇਹਨਾਂ ਨੂੰ ਸਨਮਾਨ ਦੇ ਰਹੇ ਕਮੇਟੀ ਦੇ ਮੈਂਬਰ ਇਹਨਾਂ ਨੇ ਸਾਨੂੰ ਸਹਾਇਤਾ ਦਿੱਤੀ ਆ ਵਾਗੋਰਾ ਦੀ ਖੋਸੇ ਗੋਲੇ ਦੀ ਟੀਮ ਨੂੰ ਸਨਮਾਨ ਦੇ ਰਹੇ ਨੇ ਰਮਨ ਸਿੰਘ ਫੌਜੀ ਇਹਨਾਂ ਨੇ ਸਾਨੂੰ ਸਹਾਇਤਾ ਦਿੱਤੀ ਆ ਖੋਸੇ ਗੋਲੇ ਦੀ ਟੀਮ ਆਈ ਹੈ ਕੇਂਦਰ ਦੀ ਟੀਮ ਦੇਸੀ ਆ ਸਾਡੇ ਲੋਕ ਇਹਨਾਂ ਦੇ ਟੀਮ ਆਈ ਹੈ ਫੌਜ ਸੱਦ ਲਓ ਟੀਮ ਆ ਰਹੀ ਹੈ ਤੇ ਉੱਪਰ ਦੀ ਸੱਤ ਉੱਪਰ ਦੀ ਜਿਹੜੀ ਟੀਮ ਆ ਖੋਸਾ ਕੋਟਲਾ ਜੇਤੂ ਲਿਖ ਲਓ ਜੀ ਤੁਸੀਂ ਉੱਪਰ ਦੀ ਟੀਮ ਖੋਸਾ ਕੋਟਲਾ ਜੇਤੂ ਲਿਖ ਲਓ ਜੀ
ਬਾਲੇ ਵਾਲੇ ਦੀ ਟੀਮ ਜਿਹੜੀ ਉਹ ਫਾਈ ਦੇ ਵਿੱਚ ਹੈ, ਵੀ ਟੀਮਾਂ ਜੀ ਬਾਲੇ ਵਾਲੇ ਦੀ ਆਰ ਘੋਲੀਆ ਤੇ ਰਸੂਲਪੁਰ ਦੀ, ਘੋਲੀਆ ਵਾਸੀ ਰਸੂਲਪੁਰ ਅਹਿਮਦਗੜ੍ਹ ਦੇ ਖੋਸੇਪੁਰ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਕਬੱਡੀ ਸੈਂਟਰ ਵੱਲੋਂ ਭਾਰਤ ਦਾ ਜੀ। ਬੇਨਤੀ ਹੈ ਅਹਿਮਦਗੜ੍ਹ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਨਾਲ ਹੀ ਮੇਰੀ ਬੇਨਤੀ ਰਜਿੰਦਰ ਚੀਮਾ ਜੀ, ਸਾਡੇ ਜੋੜਾ ਜੀ ਜਸੀਰ ਸੀਰਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਅਗਲੇ ਰਾਊਂਡ ਦੀਆਂ ਜਿਹੜੀਆਂ ਤਾਜ਼ਾ ਕੱਟ ਲਿਸਟ ਜਿਹੜੀ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿੱਤੀ ਜਾਵੇ ਤਾਂ ਕਿ ਆਪਾਂ ਅਗਲੇ ਰਾਊਂਡ ਦੇ ਵਿੱਚ ਟੀਮਾਂ ਨੂੰ ਸਾਦਾ ਦੇ ਸਕੀਏ। ਆਪਾਂ ਇੰਦਗੜ੍ਹ ਦੀ ਟੀਮ ਨੂੰ ਬੇਨਤੀ ਕਰਦੇ, ਇੰਦਗੜ੍ਹ ਦੀ ਟੀਮ ਗਰਾਊਂਡ ਦੇ ਵਿੱਚ ਆਵੇ ਜਲਦੀ। ਇੰਦਗੜ੍ਹ ਦੀ ਟੀਮ ਨੂੰ ਬੇਨਤੀ ਹੈ ਵੀ ਉਹ ਟੀਮ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ ਕਿਉਂਕਿ ਸਮਾਂ ਕਾਫੀ ਹੋ ਚੁੱਕਿਆ। ਘੋੜੀਆ ਤੇ ਰਸੂਲਪੁਰ ਦੀ ਟੀਮਾਂ ਫੇਰ ਮੁਕਾਬਲੇ ਜਾ ਕੇ ਰੁਕ ਜਾਣ, ਕਬੱਡੀ ਸੈਂਟਰ ਵੱਲੋਂ ਭਾਰਤੀਆਂ ਘੋੜੀਆ ਤੇ ਰਸੂਲਪੁਰ ਜਲਦੀ ਨਾ ਇੰਦਗੜ੍ਹ ਦੀ ਟੀਮ ਪਹਿਲਾਂ ਵੀ ਬਹੁਤ ਜ਼ਿਆਦਾ ਨਾਸਮਤਾਂ ਕੀਤੀਆਂ, ਬਾਜਾਂ ਮਾਰੀਆਂ ਸਨ। ਇੰਦਗੜ੍ਹ ਦੀ ਟੀਮ ਨੂੰ ਕਿਰਪਾ ਕਰਕੇ ਜੋ ਲੋਹਾਰੇ ਦੇ ਵਿਗੜ ਦਾ ਮੈਚ ਸੀ, ਕਿਰਪਾ ਕਰਕੇ ਰੇਸ਼ਮਾ ਸਿੰਘ ਕਹਿਣਾ ਨਹੀਂ ਚਾਹੁੰਦੇ ਰਾਜਾਨਾ ਜਲਦੀ ਨਾ ਗਰਾਊਂਡ ਦੇ ਵਿੱਚ ਪੁੱਜ ਆਪਣੀ ਪੂਰੀ ਟੀਮ ਨੂੰ ਲੈ, ਕਿਉਂਕਿ ਖੋਸੇਪੁਰ ਦੀ ਟੀਮ ਜਿਹੜੀ ਉਹ ਉਡੀਕ ਕਰਦੀ ਹੈ ਇੱਕ ਇੱਕ ਮਿੰਟ ਦੇ ਕੇ। ਇਸ ਮਿੰਟ ਜਿਹੜਾ ਬੜਾ ਕੀਮਤੀ ਹੈ ਕਿਉਂਕਿ ਮੌਸਮ ਖਰਾਬ ਹੈ, ਪਰਮਾਤਮਾ ਦੀ ਹੁਣ ਮਿਹਰ ਹੋਈ ਹੈ, ਬਾਰਿਸ਼ ਰੁਕੀ ਹੈ ਤੇ ਜਲਦੀ ਨਾਲ ਜਿਹੜੀ ਟੀਮ ਹੈ ਇੰਦਗੜ੍ਹ ਦੀ ਗਰਾਊਂਡ ਦੇ ਵਿੱਚ ਪੁੱਜ ਜਾਵੇ। ਇੱਕ ਮਿੰਟ ਦਾ ਅਸੀਂ ਇੰਤਜ਼ਾਰ ਕਰਾਂਗੇ ਇੰਦਗੜ੍ਹ ਦੀ ਟੀਮ ਦਾ, ਨਹੀਂ ਜੇਤੂ ਕਰਾ ਦੇਵਾਂਗੇ ਖੋਸੇ ਗੋਲੇ ਦੀ ਟੀਮ ਨੂੰ। ਘੋੜੀਆ ਤੇ ਰਸੂਲਪੁਰ ਦੀਆਂ ਟੀਮਾਂ ਜਲਦੀ ਨਾਲ ਫੇਰ ਮੁਕਾਬਲੇ ਵਿੱਚ ਪੁੱਜਣ, ਘੋੜੀਆ ਤੇ ਰਸੂਲਪੁਰ ਜੀ। ਇਧਰਲੇ ਬੰਨੇ ਅੱਖਾਂ ਤੋਂ ਅੱਖਾਂ ਮੇਰਾ ਵੀਰ ਰਵਿੰਦਰ ਗੜਿਆਲ, ਕਰਤੇਜ ਸਿੰਘ ਤੇ ਕਰਤੇਜ ਸਿੰਘ ਸਵਾਲ ਉਹਨਾਂ ਨੂੰ ਸਨਮਾਨ ਦੇ ਰਹੇ ਨੇ ਸਾਡੇ ਟੂਰਨਾਮੈਂਟ ਕਮੇਟੀ ਦੇ ਮੈਂਬਰ ਕਰਤੇਜ ਸਿੰਘ ਤੇ ਕਰਤੇਜ ਸਿੰਘ ਸਵਾਲ। ਆ ਯਾਰ ਗਰਾਊਂਡ ਖਾਲੀ ਕਿਉਂ ਮੇਰੇ ਵੀਰੋ? ਆਪਣਾ ਟੂਰਨਾਮੈਂਟ ਦਾ ਪੂਰਾ ਜੋਰ ਹੁੰਦੇ ਆ ਤੇ ਗਰਾਊਂਡ ਆਪਣਾ ਖਾਲੀ ਆ ਤੇ ਦਰਸ਼ਨ ਵੀ ਕੀ ਵੇਖ ਰਹੇ ਮੇਰੇ ਵੀਰੋ? ਸਿੱਧੂ ਸਾਹਿਬ ਜੀ ਬਹੁਤ ਬੇਨਤੀਆਂ ਕਰ ਚੁੱਕੇ ਇੰਦਗੜ੍ਹ ਦੀ ਟੀਮ ਜ਼ਿਆਦਾ ਕਰਦੇ ਹੋਏ ਤੇ ਆ ਰਹੀ ਹੋਈ ਜੀ। ਸਤਨਾਮ ਸਿੱਧੂ ਕੈਨੇਡਾ ਉਹਨਾਂ ਦੇ ਨੁਮਾਇੰਦੇ ਨੂੰ ਸਨਮਾਨਿਤ ਕਰ ਰਹੇ ਆ ਸਾਡੇ ਟੂਰਨਾਮੈਂਟ ਕਮੇਟੀ ਦੇ ਇੰਦਗੜ੍ਹ ਦੀ ਸਿੱਧੂ ਕੈਨੇਡਾ ਇੰਦਗੜ੍ਹ ਦੀ ਟੀਮ ਨੂੰ ਬੇਨਤੀ ਕਰਦੇ ਆ। ਲਾਸਟ ਬੇਨਤੀ ਹੈ ਜੇ ਤਾਂ ਆ ਗਏ ਠੀਕ ਹੈ, ਨਹੀਂ ਲਾਲ ਲਕੀਰ ਵੱਜਣੀ ਹੈ। ਇੰਦਗੜ੍ਹ ਦੀ ਟੀਮ ਨੂੰ ਹੱਥ ਬੰਨ ਕੇ ਬੇਨਤੀ ਹੈ, ਸਾਨੂੰ ਬੋਲਣ ਦੇ ਪੈਸੇ ਮਿਲਦੇ ਆ, ਇਹਨਾਂ ਨੂੰ ਖੇਡਣ ਦੇ ਪੈਸੇ ਮਿਲਦੇ ਆ ਤੇ ਜਿਹੜੇ ਚਾਰ ਚਿਹਰੇ ਖੜੇ ਉਹਨਾਂ ਨੇ ਤੁਹਾਡਾ ਕੀ ਦੇਣਾ? ਇਹ ਬੇਨਤੀ ਕਰਨਾ ਵੀ ਜਲਦੀ ਇੰਦਗੜ੍ਹ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ, ਜਿਹੜੀ ਇੰਦਗੜ੍ਹ ਦੀ ਟੀਮ ਹੈ ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ, ਹੱਥ ਬੰਨ ਕੇ ਬੇਨਤੀ ਹੈ। ਜੋਰਾ ਜੀ ਦੂਸਰੇ ਰਾਊਂਡ ਦੀਆਂ ਤਾਜ਼ਾ ਕਰ ਦਿਓ, ਆਪਣਾ ਗਰਾਊਂਡ ਫਿਰ ਖੇਡਾ ਨਹੀਂ ਹੁੰਦਾ। ਕਿਰਪਾ ਕਰਕੇ ਕਬੱਡੀ ਉੱਪਰ ਦੇ ਦੂਸਰੇ ਰਾਊਂਡ ਦੀਆਂ ਤਾਜ਼ਾ ਟੀਮਾਂ ਸਾਹਿਬ ਕਰ ਦਿਓ, ਬਹੁਤ ਮਿਹਰਬਾਨੀਆਂ ਗੋਪੀ ਜੀ। ਟੀਮਾਂ ਜਿਹੜੀਆਂ ਤਾਜ਼ਾ ਕਰ ਦਿੱਤੀਆਂ ਜਾਣ, ਇੰਦਗੜ੍ਹ ਦੀ ਟੀਮ ਜਿਹੜੀ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਬੈਸਟ ਟ੍ਰੇਨਰ ਤੇ ਬੈਸਟ ਜਾਫੀ ਕਰਦਾ ਨਹੀਂ ਘਟਨਾ।
ਨਾਲੇ ਜਿਹੜੇ ਸੈਮੀਫਾਈਨਲ ਮੈਚ ਆ ਇਹ ਅਸੀਂ ਸੌਂਹ ਪਾਉਂਦੇ ਹਾਂ ਮੇਰੇ ਵੀਰੋ ਕਬੱਡੀ 70 ਕਿਲੋ ਦੇ ਖਿਡਾਰੀਆਂ ਨੂੰ ਜੇ ਕੋਈ ਰਲ ਕੇ ਮੈਚ ਲੱਗ ਗਏ ਤੁਸੀਂ ਜਲਦੀ ਦੇ ਨਾਲ ਜਿਹੜੀ ਵੀ ਫੋਟੋ ਆ ਬਾਹਰ ਪੁੱਛੋ ਦੀ ਜਾਂ ਕੋਈ ਵੀ ਉਹ ਲੈ ਕੇ ਆਓ ਗਰਾਊਂਡ ਦੇ ਵਿੱਚ ਕਿਰਪਾ ਕਰਕੇ ਬਾਅਦ ਦੇ ਵਿੱਚ ਜਿਹੜਾ ਆਪਾਂ ਮੈਚ ਸ਼ੁਰੂ ਕਰਾਂਗੇ ਕਿਉਂਕਿ ਜਿਹੜਾ ਸਮਾਂ ਕਾਫੀ ਹੋ ਚੁੱਕਿਆ ਜਿਹੜਾ ਸਮਾਂ ਕਾਫੀ ਹੋ ਚੁੱਕਾ ਪਹਿਲਾ ਰਾਊਂਡ ਹਾਲੇ ਉੱਪਰ ਦਾ ਮਸਾ ਸਮਾਪਤ ਹੋਇਆ ਜਿਹਦੇ ਕਹਿੰਦੇ ਵੀ ਸਿਰ ਚੋਂ ਕੂੜੀ ਨੀ ਕੱਤੀ ਗਈ ਸਿੱਧੂ ਸਾਹਿਬ ਸਮਾਂ ਕਾਫੀ ਹੋ ਚੁੱਕਿਆ ਅਵਤਾਰ ਦੇ ਜ਼ਿੰਮੇਵਾਰੀਆਂ ਨੂੰ ਸਾਫੀ ਹੈ ਆਪਾਂ ਦਰਮਿਆਨ ਕਬੱਡੀ ਦਾ ਮੈਚ ਸ਼ੁਰੂ ਹੋ ਜਾ ਰਿਹਾ ਪਹਿਲਾ ਸੈਮੀਫਾਈਨਲ ਮੈਚ ਆ ਜੀ ਦੂਸਰਾ ਸੈਮੀਫਾਈਨਲ ਮੈਚ ਘੋਲੀਆ ਤੇ ਰਸੂਲਪੁਰ ਦੇ ਦਰਮਿਆਨ ਹੈ ਉਸ ਤੋਂ ਬਾਅਦ ਅਸੀਂ ਮੋਪੜ ਦੀਆਂ ਟੀਮਾਂ ਨੂੰ ਸੱਦਾ ਦੇਵਾਂਗੇ ਕਿਉਂਕਿ ਸਟੇਜ ਦੇ ਉੱਪਰ ਜਿਹੜੀਆਂ ਟਾਂਗਾਂ ਹੈ ਉਹ ਡਿੱਗ ਰਹੀਆਂ ਨੇ ਮੈਚ ਬਾਅਦ ਵੀ ਕਰਨੇ ਹੋਣੇ ਆ ਦੂਸਰੇ ਰਾਊਂਡ ਦੇ ਵਿੱਚ ਖੇਡ ਮੈਦਾਨ ਦੇ ਵਿੱਚ ਦੋਵਾਂ ਟੀਮਾਂ ਦੇ ਦਰਮਿਆਨ ਸਾਡੇ ਦਾ ਟੱਕਰ ਹੋਣੀ ਹੈ ਦੋਵੇਂ ਜਿਹੜੀਆਂ ਟੀਮਾਂ ਜਿਹੜੇ ਮੋਗੇ ਦੀਆਂ ਇੱਕ ਵਾਰੀ ਖੋਸਾ ਪੀਰ ਤੇ ਖੋਸਾ ਕੋਟਲਾ ਤੋਂ ਕਾਫੀ ਦੂਰੀ ਤੇ ਵੀ ਇੱਥੋਂ ਔਰ ਮੈਂ ਦੇਖਾਂਗਾ ਕਿਰਪਾ ਕਰਕੇ ਮੱਥਾ ਟੇਕ ਗਰਾਊਂਡ ਨੂੰ ਤੇ ਪਿੱਛੇ ਗੇਟ ਪਾਸ ਦੇ ਵਿੱਚ ਆ ਜਾਓ ਪਿੱਛੇ ਮੁੜੇ ਆਉਣ ਦੀ ਟੀਮਾਂ ਬਹੁਤ ਮਿਹਰਬਾਨੀ ਖਿਡਾਰੀਆਂ ਦੀ ਬਿਲਾ ਗਾਲ ਵਗੈਰਾ ਵੀਰ ਗਰਾਊਂਡ ਵਿੱਚ ਪੁੱਜਾ ਗਈ ਜਲਦੀ ਨਾਲ ਰਸੂਲਪੁਰ ਦੇ ਜਿਹੜੇ ਖਿਡਾਰੀ ਉਹ ਗੇਟ ਪਾਸ ਵਿੱਚ ਚਲੇ ਜਾਣ ਦੀ ਜਿੰਨਾ ਚਿਰ ਮੈਚ ਚੱਲਦਾ ਉਹਨਾਂ ਚਿਰ ਵੈਲਕਮ ਸਾਹਿਬ ਦੇ ਪਿੱਛੇ ਗੇਟ ਪਾਸ ਬਣਿਆ ਤੁਹਾਨੂੰ ਪਤਾ ਹੈ ਰਸੂਲਪੁਰੀਏ ਵਾਰ ਵਾਰ ਸਾਨੂੰ ਕਹਿਣਾ ਨਾ ਪਵੇ ਟੀਮ ਪਿੱਛੇ ਗੇਟ ਪਾਸ ਦੇ ਵਿੱਚ ਚਲੀ ਜਾਵੇ ਬਹੁਤ ਮਿਹਰਬਾਨੀ ਇਹਨਾਂ ਖਿਡਾਰੀਆਂ ਦੀ ਔਰ ਘੋੜੀਏ ਦੀ ਟੀਮ ਵੀ ਜਿਹੜੀ ਉੱਥੇ ਰੁਕੇਗੀ ਮੇਰੇ ਪਾਸ ਵਿੱਚ ਜਿੱਥੇ ਰਸੂਲਪੁਰੀਏ ਖੜਨਗੇ ਰਾਖੀ ਲੈ ਉੱਤੇ ਬੰਨੀ ਹੋਈ ਮੈਨੂੰ ਫੇਰ ਬੰਨਣੀ ਪੈਣੀ ਜਿਹਨੇ ਪੱਗ ਬੰਨੀ ਹੈ ਮੇਰੇ ਵੀਰ ਨੇ ਆਹ ਦੇਖਦੇ ਵੀ ਕੋਈ ਸੀਸੇ ਪੂਰੇ ਘੰਟਾ ਘੰਟਾ ਲੱਗ ਜਾਂਦਾ ਪੱਗ ਬੰਨਣ ਲਈ ਤੇ ਬਿਨਾ ਸੀਸਾ ਤੋਂ ਅੱਖਾਂ ਹੀ ਨਹੀਂ ਸੀਸਾ ਦੀ ਤੇ ਕੋਈ ਹੁੰਦੀ ਨਹੀਂ ਔਰ ਉਹਨੇ ਪੱਗ ਕਹਿੰਦੇ ਵੀ ਐਨ ਤੇ ਬੜੇ ਚਿਣੇ ਆ ਜਿਵੇਂ ਸਿਰ ਦਾ ਸੋਹਣੇ ਆ ਜਿੰਦਾ ਨੂੰ ਪੱਗੜੀ ਦੇ ਲੜਵੇ ਔਰ ਪੂਰੀ ਗੱਲ ਵੀ ਸੋਹਣੀ ਦਸਤਾਰ ਸਜਾਈ ਹੈ ਸੀਰ ਦਾ ਵੀ ਮਾਨ ਤੇ ਸਨਮਾਨ ਤੁਸੀਂ ਕਰਨਾ ਹੈ ਔਰ ਕਬੱਡੀ ਦਾ ਮੈਚ ਵੀ ਸ਼ੁਰੂ ਹੋਣ ਜਾ ਰਿਹਾ ਹੈ ਪਹਿਲਾ ਇਹ ਸੈਮੀਫਾਈਨਲ ਮੈਚ ਹੈ ਖੋਸਾ ਕੋਟਲਾ ਬਸ ਇੰਦਗੜ੍ਹ ਜੀ
ਇੰਗਲੈਂਡ ਦੀ ਟੀਮ ਜਿਹੜੀ ਸੜਕ ਵਾਲੇ ਪਾਸੇ ਹੈ ਖੋਸੇ ਕੋਟਲੇ ਦੀ ਟੀਮ ਰਾਂਚੀ ਵਾਲੇ ਪਾਸੇ ਚਲੀ ਗਈ ਹੈ। ਮੈਚ ਕਹਿੰਦੇ ਵੀ ਕਾਫੀ ਵਧੀਆ ਖੇਡਿਆ ਜਾਣਾ ਹੈ। ਇੰਗਲੈਂਡ ਵਾਸੀ ਖੋਸਾ ਕੋਟਲਾ ਕਹਿੰਦੇ ਵੀ ਗੁਆਢੀ ਪਿੰਡ ਹੈ ਸੰਤ ਬਾਬਾ ਫਤਿਹ ਸਿੰਘ ਜੀ ਦੀ ਵੱਡੀ ਕਿਰਪਾ ਹੈ। ਔਰ ਦੂਜੇ ਪਾਸੇ ਕਹਿੰਦੇ ਵੀ ਗਿਆਰਵੀਂ ਵਾਲੀ ਸੱਚੀ ਸਰਕਾਰ ਦੀ ਧਰਤੀ ਆ ਪਿੰਡ ਇੰਦਗੜ, ਖਿਡਾਰੀਆਂ ਦਾ ਪਿੰਡ ਬਗੀਚੇ ਹੋਣੀ, ਕਹਿੰਦੇ ਵੀ ਸਿਰੇ ਦੇ ਪਲੇਅਰ ਹੈ। ਹੈਲੋ ਆਹ 70 ਖੇਡਾਂ ਦੀਆਂ ਦੋਨੇ ਟੀਮਾਂ ਗਰਾਊਂਡ ਚ ਜੀ। ਹਾਂਜੀ ਦੋਨੇ ਆ ਗਈਆਂ ਨੇ, ਇਹ ਤੋਂ ਬਗਰ ਦਾ ਮੈਚ ਆ ਨੀ 70 ਖੇਡਾਂ ਦੇ ਵਿੱਚ ਦੋਨੇ ਟੀਮਾਂ ਆ ਗਈਆਂ ਨੇ। ਢੋਲੀਆਂ ਤੇ ਰਸੂਲਪੁਰ ਵੀ ਬੈਠੀਆਂ ਨੇ। ਆਪਾਂ ਬੇਨਤੀ ਕਰਦੇ ਵੀ ਸ਼੍ਰੀ ਨਗਰ ਅਗਲੇ ਮੈਚਾਂ ਦੀ ਲੈਸ ਜਿਹੜੀ ਉਹ ਰਿਲੀਜ਼ ਕਰ ਦਿਓ, ਕਿਰਪਾ ਕਰਕੇ ਅਗਲੇ ਮੈਚਾਂ ਦੀ ਲੈਸ ਤੋਂ ਸਾਹਮਣੇ ਜੱਸਾ ਕਹਿੰਦੇ ਵੀ ਖੋਸੇ ਕੋਟ ਦੇ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ 9 ਪੁਆਇੰਟ ਦੇਖਦੇ ਹੈ ਵੀ ਖੋਸੇ ਕੋਟ ਦੇ ਵੀ ਟੀਮ ਦੇ ਹਿੱਸੇ ਪਹਿਲੇ 1.5 ਪੁਆਇੰਟ ਦਾ ਵਾਧਾ ਹੁੰਦਾ ਹੋਇਆ ਖੇਡ ਮੈਦਾਨ ਦੇ ਵਿੱਚ ਰੇਸ਼ਮ ਇੰਦਗੜ ਦੀ ਧਰਤੀ ਦਾ ਬਹੁਤ ਹੀ ਸੋਹਣੀ ਪੈਂਦੀ ਹੋਈ ਕਬੱਡੀ ਹੈ ਖੇਡ ਮੈਦਾਨ ਵਿੱਚ। ਆ ਉੱਪਰ ਦਾ ਪਹਿਲਾ ਮੈਚ ਬਣ ਕੇ ਬੇਨਤੀ ਕਰਦੇ ਜਿਹੜੇ ਵਾਧੂ ਖਿਡਾਰੀ ਜਿਹੜੇ ਫਿਰ ਐਕਟਿਵਾ ਖੜੇ ਰਹਿਣਗੇ ਵਾਧੂ ਫਿਰ ਕਿਰਪਾ ਕਰਕੇ ਬੈਠ ਜਾਣ। ਲਓ ਸਾਹਮਣੇ ਕਾਲਾ ਖੋਸੇ ਕੋਟ ਦੇ ਪਿੰਡ ਵਾਲਾ ਕਬੱਡੀ ਬੋਰਡ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ ਹੁਣ ਚਾਰ ਜਾਫੀ ਦੇਖਦੇ ਵੀ ਇੰਦਗੜ ਦੀ ਧਰਤੀ ਦੇ ਰੇਸ਼ਮ ਸਿੰਘ ਕਹਿੰਦੇ ਵੀ ਟੁੱਟ ਕੇ ਲੱਗ ਚੁੱਕਾ। ਲਓ ਦੇਖਦੇ ਵੀ ਕਹਿੰਦੇ ਆ ਖੋਸੇ ਕੋਟ ਦੇ ਨੰਬਰਦਾਰ ਦਾ ਪੋਤਰ ਹੈ ਜਿਹਨੇ ਕਬੱਡੀ ਪਾਈ ਹੈ ਤੇ ਪੁਆਇੰਟ ਜਿਹੜਾ ਹਰੇਕਰ ਦੇ ਹਿੱਸੇ ਜੁੜਦਾ ਹੋਇਆ। ਬਹੁਤ ਹੀ ਤਕੜਾ ਮੈਚ ਹੈ ਕਬੱਡੀ ਦਾ ਖੇਡ ਮੈਦਾਨ ਵਿੱਚ ਰਾਮ ਐਸ ਨੇ ਕਬੱਡੀ ਪਾਉਂਦਾ ਹੋਇਆ ਇੰਦਗੜ ਦੀ ਤਰਫ ਵਾਜਵਾਨ ਗੱਭਰੂ ਦੀ ਪਾਈ ਹੋਈ ਕਬੱਡੀ ਹੈ। ਕਾਕਾ ਇੱਕ ਬੰਨੇ ਬਹੁਤ ਹੀ ਤਕੜਾ ਯਾਫੀ ਹੈ। ਨਾਲ ਮੈਂ ਦੇਖਦਾ ਹੈ ਵੀ ਨਾਜਰ ਮਨਪ੍ਰੀਤ ਤੇ ਨਾਲ ਮੇਰਾ ਵੀਰ ਨਾਜਵਾਨ ਦੇ ਵੀ ਬਹੁਤ ਹੀ ਤਕੜੀ ਖੇਡ ਦੀ ਬੰਨੇ ਕਮਾਲ ਮਧੋਗੇ ਪੁੱਤ ਦੀ ਧਰਤੀ ਦਾ ਫੈਸਲਾ ਕਰ ਚੁੱਕਾ ਵੀ ਪੁਆਇੰਟ ਜਿਹੜਾ ਨਾਜਵਾਨ ਖੋਸੇ ਕੋਟਲੇ ਦੀ ਟੀਮ ਦਾ ਹੈ ਜਿੱਥੇ ਦੋ ਸਨਮਾਨ ਅੱਜ ਇੱਕ ਘਰ ਜਾਣੇ ਹੈ। ਆ ਜਗਰੇਲ ਛੱਤੀ ਵੱਲੋਂ ਤੇ ਆਪ ਵਿਰਕੇ ਉਸਦੇ ਬੰਨੇ ਸਾਡਾ ਗੋਪੀ ਦੇ ਭਾਲਾ ਵੀਰ ਨਾਲ ਟੀਵੀ ਜਿਹੜਾ ਦਿੱਤਾ ਜਾਣਾ ਹੈ ਖੋਸੇ ਕੋਟਲੇ ਦੇ ਅਮਰੀਕ ਨੂੰ ਉਹਦੇ ਬੰਨੇ ਜੱਸਾ ਖੋਸੇ ਕੋਟਲੇ ਦੀ ਧਰਤੀ ਦਾ ਪੱਟ ਧੂੜਾ ਪਿੱਛੇ ਪਰਦਾ ਹੋਇਆ। ਘੋਰੀਆ ਤੇ ਰਸੂਲਪੁਰ ਦਾ ਮੈਚ ਵੀ ਬਹੁਤ ਤਕੜਾ ਹੋਣਾ ਹੈ। ਅਗਲੀ ਲਿਸਟ ਹੈ ਜਿਹੜੀ ਦੋਹਰਾ ਜੀ ਗਰਾਊਂਡ ਵਿੱਚ ਪਾਉਣ ਦੀ ਕਰਦੇ ਜੀ ਬਹੁਤ ਮਿਹਰਬਾਨੀ ਹੈ। ਲਓ ਸਾਹਮਣੇ ਕਹਿੰਦੇ ਵੀ ਰੇਸ਼ਮ ਇੰਦਗੜ ਦੀ ਧਰਤੀ ਦਾ ਅਗਲੀ ਕਬੱਡੀ ਕੌਂਡ ਦੇ ਲਈ ਵਧਿਆ ਹੋਇਆ ਤੇ ਜਦੋਂ ਸਿੱਪੀ ਤੋਂ ਵਿੱਚੋਂ ਪੈਦਾ ਮੋੜ ਹੋੜ ਗੋਤੀ ਜਦੋਂ ਚੱਲਣ ਗੱਲਾਂ ਕਹਿੰਦੇ ਰੜਦੀਆਂ ਨੇ ਜਦੋਂ ਚਾਵਲ ਕੋਈ ਜਨਤਾ ਤੇ ਜ਼ੁਲਮ ਕਰਦਾ ਉਦੋਂ ਵੀਰਾਂ ਦੀਆਂ ਟੇਕਾਂ ਪੜਦੀਆਂ ਨੇ ਇੱਕ ਇੱਕ ਲਾਲ ਤੋਂ ਲੱਖਾਂ ਦਾ ਹਾਰ ਬਣਦਾ ਕੌਮਾਂ ਨਾਲ ਕੁਰਬਾਨੀਆਂ ਦੇ ਬਣਦੀਆਂ ਨੇ ਸ਼ੇਰ ਵੀ ਦੇ ਬੱਚੇ ਤਾਂ ਮਿਲਦੋਂ ਕਈ ਹੁੰਦੇ ਪਰ ਬੱਬਰ ਸ਼ੇਰ ਪੁੱਤ ਇੱਕ ਹੀ ਸ਼ੀੜੀਆਂ ਲੜਦੀਆਂ ਨੇ ਪਾਪਾ ਬੱਬਰ ਸ਼ੇਰ ਪੁੱਤ ਇੱਕ ਹੀ ਸ਼ੀੜੀਆਂ ਲੜਦੀਆਂ ਨੇ। ਪੁਆਇੰਟ ਜਿਹੜਾ ਇੰਦਗੜ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਅੱਜ ਕੱਲ੍ਹ ਵੀ ਪੂਰੀ ਬੱਲੇ ਬੱਲੇ ਆ ਖੇਡ ਮੈਦਾਨ ਦੇ ਵਿੱਚ ਨਾਲ ਵੈਲਕਮ ਸਾਊਂਡ ਵਾਲੇ ਦਾ ਪੱਟਾ ਧੰਨਵਾਦ ਕਰਦੇ ਆ ਵੱਡੇ ਪ੍ਰਬੰਧ ਨੇ ਸਾਡੇ ਵੀਰਾਂ ਵੱਲੋਂ। ਲਓ ਕਾਲੇ ਦੀ ਪਾਈ ਹੋਈ ਕਬੱਡੀ ਦੇ ਚਾਰ ਜਾਫੀ ਨੇ ਇੰਦਗੜ ਪਿੰਡ ਦੇ ਬਾਈ ਮੂਰੇ ਪਾਸੇ ਹੋ ਜਾਓ ਨਾ ਬੋਲੀਏ ਕਾਲੇ ਦੀ ਪਾਈ ਹੋਈ ਕਬੱਡੀ ਫੇਰ ਮੈਦਾਨ ਵਿੱਚ ਆਰ ਬੰਦੇ ਬੰਦੇ ਦੇ ਵਿੱਚ ਵੀ ਖੜੇ ਬਾਹਰ ਨੂੰ ਥਾਪੀਆਂ ਵੀ ਟੋਕੀ ਲੱਖਾ ਜਵਾਰਾ ਲਾ ਲਈ ਇੱਕ ਬੰਦੇ ਨਾਜਵਨ ਗੁਰੂ ਕਹਿੰਦੇ ਵੀ ਬਾਅਦ ਖੁੱਚੀ ਲੱਗਣ ਦੀ ਕੋਸ਼ਿਸ਼ ਕਰਦਾ ਤੇ ਕਾਲਾ ਖੋਸੇ ਕੋਟਲੇ ਦੀ ਧਰਤੀ ਦਾ ਬੜਾ ਤੇਜ਼ ਗੱਭਰੂ ਹੈ ਖੇਡ ਕਬੱਡੀ ਫੁਰਤੀ ਦੀ ਤਾਂ ਝਿੜਕਾ ਝੋਟੇ ਦਾ ਤੇ ਜੀਦਾਰੇ ਦੀ ਕੁਰਤੀ ਪੱਕਾ ਸਾਧ ਲਗੋਟੇ ਦਾ ਕਿ ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ ਕਿ ਕਾਢੀ ਕਾਢੀ ਕਰਦਾ ਫਿਰਦਾ ਮੁੰਡਾ ਸਰਦਾਰਾਂ ਦਾ ਇੱਕ ਬੰਨੇ ਇਕਬਾਲ ਵਧੋਗੇ ਦਾ ਨਾਲ ਜਿਹੜੀ ਡਾਟੇ ਵਾਲਾ ਬਾਬਾ ਹੈ
ਮਸਲੇ ਵਿਗੜ ਜਾਂਦੇ ਆ, ਰਾਤੀਆਂ ਦਾ ਕਰ ਲੋ ਵਿਗੜ ਜਾਂਦੇ ਆ।
ਪਿਆਰ ਦੀ ਗੱਲ ਆ, ਸਬਰ ਤੋਂ ਵੱਧ ਲੈਣਾ ਦੋਨੇ ਹੀ ਟੀਮਾਂ ਆਪਣੀਆਂ ਨੇ ਵਧੀਆ ਬਣਿਆ ਤੇ ਖੇਡਿਆ ਜਾ ਰਿਹਾ। ਇਹ ਬੇਨਤੀ ਹੈ ਵੀ ਦੋਨੇ ਟੀਮਾਂ ਨੇ ਕਬੱਡੀ ਦਾ ਇਹ ਮੈਚ ਖੇਡ ਬਹੁਤ ਹੀ ਤਗੜਾ ਬਹੁਤ ਹੀ ਰਾਜ ਹੋ ਚੁੱਕਾ ਹੈ। ਜਦੋਂ ਕਹਿੰਦੇ ਵੀ
ਨੈਟ ਤੋਂ ਵੀ ਚੱਲਦਾ ਜੋ ਜੀ ਡਬਲ ਡਾਈ ਤਾਂ ਹੋਇਆ ਹੀ ਨਹੀਂ ਯਾਰ ਕੁਆਲਿਟੀ ਕੋਲ ਨਹੀਂ ਹੋਇਆ ਯਾਰ ਰਸੂਲਪੁਰ ਵਾਸੀ ਦੀ ਘੋੜੀਏ ਦੀ ਟੀਮ ਜਿਹੜੀ ਸੈਟਲਮੈਂਟ ਦੇ ਉੱਪਰ ਪਹੁੰਚ ਚੁੱਕੀ ਹੈ ਮਾਣੋ ਕੇ ਸਾਧੂ ਦੇ ਰੱਡੀ ਵਾਲਾ ਵੀਰ ਜੀ ਫੇਲ ਕਰਦੇ ਚਾਰ ਦੀ ਟੀਮਾਂ ਕਬੱਡੀਆਂ ਪਾਉਂਦੀਆਂ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜਾ ਬਿੱਲ ਪਾਸ ਹੈ ਇਹ ਬਿੱਲ ਅਗਲਾ ਦੇ ਲਈ ਜਲਦੀ ਔਰ ਕਬੱਡੀ ਜਿਹੜੀ ਤਿਲਕਰਬਾਜ਼ੀ ਹੈ ਮੈਚ ਘੋੜੀਆ ਤੇ ਰਸੂਲਪੁਰ ਦਾ ਸ਼ੁਰੂ ਹੋਣ ਜਾ ਰਿਹਾ ਹੈ ਨਾਲ ਹੀ ਮੇਰੀ ਬੇਨਤੀ ਰੱਡੀ ਵਾਲਾ ਵੀਰ ਦੇ ਮਾਣੂ ਕੇ ਸਭ ਤੋਂ ਪੁੱਜੋ ਜੀ ਮੇਰੇ ਪਾਸ ਕਬੱਡੀ ਉੱਪਰ ਨਾਲ ਹੀ ਮੇਰੀ ਬੇਨਤੀ ਬਾਬਾ ਹੀਰਾ ਲਾਲ ਕਬੱਡੀ ਦੇ ਦੌਲਤ ਦੇ ਦੌਲੇ ਵਾਲਾ ਵੀਰ ਜੀ ਘੋੜੀਏ ਦੀ ਧਰਤੀ ਦਾ ਇਹ ਖੜ ਖੜ ਗੱਲਾਂ ਕਰਦੇ ਲੋਕੀ ਬਿੱਲੂ ਦਬਾ ਲਈਆਂ ਕਿ ਵਿੱਚ ਵਿਦੇਸ਼ੀ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ ਘੋੜੀਏ ਦਾ ਬਿੱਲੂ ਕਬੱਡੀ ਮਾਸ ਦੇ ਵਰਤਿਆ ਹੈ ਔਰ ਰੱਡੀ ਵਾਲਾ ਪੀਰ ਦੇ ਮਾਣੂ ਦੇ ਦੀ ਗੋਬਿੰਦ ਦੀ ਮਾਂ ਵੇਖ ਬਾਬੇ ਦੀ ਜਲਦੀ ਨਾਲ ਪਹੁੰਚਾ ਬਾਬਾ ਹੀਰਾ ਲਾਲ ਕਬੱਡੀ ਦੇ ਦੌਲਤ ਦੇ ਦਾਲੇ ਵਾਲਾ ਪੀਰ ਸੈਦੋਗੇ ਦੇ ਬਾਬਾ ਖੋਸਾ ਦੀ ਕਬੱਡੀ ਕਲੱਬ ਜੀ ਹੈਣਾ ਦੇ ਬੋਟਰ ਦਲੇਰ ਜੀ ਦੇ ਖੋਸਾ ਕੋਟਲਾ ਭਲੋਰ ਦੇ ਪਿੰਡਰ ਜੀ ਵਰੇ ਦੇ ਇੰਦਗੜ ਕੋਟਰੀ ਦੇ ਗਗੜਾ ਜੀ ਮੋਤੀ ਰਾਮ ਕਬੱਡੀ ਕਲੱਬ ਸਾਥੋਂ ਦੇ ਭਾਰਤਪੁਰ ਗਗੜਾ ਰਾਣਾ ਕਲੱਬ ਦਾਦਰ ਦੇ ਬਾਬਾ ਗਣੇਸ਼ ਅਕਬਰ ਲੋਕੋ ਤੇ ਸੁਰ ਸਿੰਘ ਦੇ ਪੜਾਣਾ ਇਹ ਟੀਮਾਂ ਜਿਹੜੀਆਂ ਤਿਆਰ ਜੀ ਰਾਜਕੋਟ ਬਾਈ ਦੇ ਵਿੱਚ ਹੈ ਔਰ ਵੇਖਦੇ ਵੀ ਬੜਾ ਵਧੀਆ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਦੇਖਦੇ ਵੀ ਇੱਕ ਪਾਸੇ ਰਸੂਲਪੁਰ ਪਿੰਡ ਜਿਹੜਾ ਕਹਿੰਦੇ ਵੀ ਲੁਧਿਆਣੇ ਜਿਹੜੇ ਦਾ ਪਿੰਡ ਹੈ ਤਹਿਸੀਲ ਜਗਰਾਉਂ ਦਾ ਏਰੀਆ ਹੈ ਔਰ ਦੂਜੇ ਪਾਸੇ ਘੋੜੀਆ ਪਿੰਡ ਕਹਿੰਦੇ ਵੀ ਗਿਰਾ ਦਾ ਪਿੰਡ ਹੈ ਲਓ ਦੇਖਦੇ ਵੀ ਬਿਲਕੁਲ ਗੁਰਬਿੰਦਰ ਸਿੰਘ ਘੋੜੀਏ ਵਾਲਾ ਵੱਧ ਕੇ ਜੱਫਾ ਰੌਲਾ ਦੀ ਕਰਦਾ ਹੋਇਆ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਲਓ ਹੱਕਿਆ ਦੇ ਰੇੜਾ ਕੇ ਕਹਿੰਦੇ ਵੀ ਜਿਹੜਾ ਕਸੂਤਾ ਬਲਕਾ ਮਾਇਆ ਜ਼ੋਰ ਨਾਲ ਵੇਖੋ ਕਿ ਜ਼ੋਰ ਟਕਰਾਇਆ ਔਰ ਬਾਕੀ ਜਿਹੜਾ ਪੁਆਇੰਟ ਇਸ ਬਾਈਬਾ ਦੇ ਹਿੱਸੇ ਜੁੜਦਾ ਹੋਇਆ ਚੱਲ ਬਾਈ ਵਾਲਾ ਬਾਹਰ ਕੱਢੀ ਲਓ ਦੇਖਦੇ ਵੀ ਅਗਲੀ ਕਬੱਡੀ ਹੁਣ ਘੋੜੀਏ ਦੀ ਧਰਤੀ ਦਾ ਜੇਤੂ ਰਾਈਡਰ ਪੌੜ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਇੱਕ ਘੋੜੀਏ ਦੀ ਧਰਤੀ ਆ ਲਓ ਦੇਖਦੇ ਵੀ ਘੋੜੀਏ ਵਾਲੇ ਬਿੱਟੂ ਦੀ ਪਾਈ ਹੋਈ ਕਬੱਡੀ ਚਾਰ ਜਾਤੀ ਹੈ ਚਾਰ ਜਾਤੀ ਦੇ ਕਹਿੰਦੇ ਵੀ ਪੂਰੀ ਜੋਤਬੰਦੀ ਬਣਾਈ ਹੋਈ ਹੈ ਵੀ ਕਿਹਨੇ ਪਿੱਛੇ ਨੂੰ ਹੁਣ ਮੈਂ ਕਿਹਨੇ ਲੱਗਣਾ ਹੈ ਔਰ ਦੇਖਦੇ ਵੀ ਚਾਰ ਜਾਤੀ ਦੀ ਕੌਣ ਰੱਖੂ ਕੌਣ ਰੱਖੂ ਤੇ ਸਭਾ ਦੱਸੂ ਲਓ ਇੱਧਰੋਂ ਇੱਕ ਪੁਆਇੰਟ
ਇੱਧਰ ਮੂਹਰੇ ਭੋਲੇ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ ਫਿਰ ਬੜਾ ਚਾਹ ਵਾਲੇ ਵੀਰਾਂ ਨੂੰ ਬੇਨਤੀ ਹੈ ਰੱਜੀ ਵਾਲਾ ਕਿਰਪਾ ਕਰਕੇ ਬੱਬੇ ਆ ਤੁਸੀਂ ਜਿਹੜੇ ਖੇਡਾਂ ਦੇ ਸਫਲ ਦਾ ਭਾਗ ਕਰੋ ਕਿਰਪਾ ਕਰਕੇ ਬਾਹਰ ਆ ਜਾਓ ਜਿੰਨਾ ਚਿਰ ਮੈਚ ਚੱਲਦਾ ਸੋਨੇ ਦੀ ਮਾਫੀ ਚਾਹਾਂਗੇ ਸਾਰੀਆਂ ਟੀਮਾਂ ਨੂੰ ਅਸੀਂ ਕਿਹਾ ਤੁਸੀਂ ਇਕੱਲੇ ਨਹੀਂ ਜਿੰਨਾ ਚਿਰ ਮੈਚ ਚੱਲੇਗਾ ਤੇ ਟੀਮਾਂ ਗਰਾਊਂਡ ਤੇ ਦਿੱਤੀ ਜਾਣਗੀਆਂ ਫਲ ਕੇ ਬੇਟ ਪਾਉਂਦੇ ਰੁਕਣਗੀਆਂ ਕਾਫੇ ਦੇਖਣ ਵਾਲੇ ਵੀਰਾਂ ਨੂੰ ਬਹੁਤ ਹੀ ਦਿੱਕਤ ਆਉਂਦੀ ਹੈ ਚੱਲਦੇ ਮੈਚ ਤੁਸੀਂ ਇੱਕ ਦੂਜੇ ਜਾਣਦੇ ਫਿਰਦੇ ਹੋ ਮੁੜ ਕੇ ਪਾਉਣ ਦੇ ਨਾਲ ਫਲ ਜਾਂਦਾ ਬੇਨਤੀ ਹੈ ਸੋਨੇ ਵੀਰ ਕਿਰਪਾ ਕਰਕੇ ਜਾਂ ਬਾਂਡਲਿਆਂ ਤੋਂ ਬਾਹਰ ਬਹਿ ਜਾਓ ਨਹੀਂ ਬੇਟ ਪਾਉਣ ਵਿੱਚ ਆ ਜਾਓ ਬਹੁਤ ਮਿਹਰਬਾਨੀ ਹੈ ਤੁਹਾਡੀ ਤੁਹਾਨੂੰ ਘੋੜੀਏ ਦੀ ਧਰਤੀ ਦਾ ਕਹਿੰਦੇ ਵੀ ਕਬੱਡੀ ਕਬੱਡੀ ਕਰਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਘੋੜੀਆ ਪਿੰਡ ਕਹਿੰਦੇ ਵੀ ਸ਼ਹੀਦ ਘੀਲਾ ਸਿੰਘ ਜੀ ਦਾ ਪਿੰਡ ਹੈ ਵੱਡੀਆਂ ਰੌਣਕਾਂ ਲੱਗਦੀਆਂ ਨੇ ਆਏ ਵਰੇ ਲਓ ਦੇਖਦੇ ਵੀ ਉਸੇ ਪਿੰਡ ਦਾ ਜਿਹੜਾ ਭਾਵੀ ਆ ਉਹ ਕਰਕਿਆ ਜਾ ਚੁੱਕਿਆ ਕਿ ਪੁਆਇੰਟ ਰਸੂਲਪੁਰ ਦੀ ਟੀਮ ਦੇ ਸਿਰ ਰੱਜੀ ਵਾਲਾ ਵੀ ਕੋਈ ਵੀ ਹੈ ਮਾਰੋਗੇ ਸੰਧੂ ਦੀ ਟੀਮ ਜਿਹੜੀ ਵੇਟ ਪਾ ਦੋ ਘੋੜੀਆ ਦੇ ਔਰ ਬਾਲੇ ਵਾਲਾ ਵੀ ਦੇ ਬਾਬਾ ਹੀਰਾ ਲਾਲ ਪੰਡਿਤ ਦਾਦਰ ਇਹ ਵੀ ਆਪਣੀਆਂ ਗੱਡੀਆਂ ਜਿਹੜੀਆਂ ਟੀਮਾਂ ਆਪਣੀਆਂ ਗੱਡੀਆਂ ਕੋਲ ਤਿਆਰੀ ਕਰਨਗੇ ਗਰਾਊਂਡ ਦੇ ਨੇੜੇ ਪੌਦੀਆਂ ਜਾਣ ਸਾਹਮਣੇ ਮੈਂ ਦੇਖਦਾ ਵੀ ਮਾਹੌਲ ਦੀ ਤਕੜਾ ਮੈਚ ਹੈ ਵੇਲੇ ਘੋੜੀ ਨੂੰ ਪੂਰੀ ਦੁਨੀਆ ਜਾਣਦੀ ਹੈ ਕਿ ਸਾਹਮਣੇ ਜਦੋਂ ਲੱਤ ਘੋੜੀ ਆ ਕਹਿੰਦੇ ਫਿਰ ਸ਼ਰਦਾ ਨਹੀਂ ਹਰ ਲੋਕ ਜਦੋਂ ਲੱਤ ਘੋੜੀ ਆ ਆ ਟੀਮ ਪਿੱਛੇ ਰੋਲੀ ਇੱਕ ਮਿੰਟ ਦੀ ਪਿੱਛੇ ਰੋਲੀ ਮਾਤਾ ਦੇ ਕੇ ਪਿੱਛੇ ਮੈਂ ਵੇਟ ਪਾਸ ਵੇਲਾ ਕਰਾ ਦਿਓ ਕਮੇਟੀ ਵਾਲੋ ਮੇਰੀ ਬੇਨਤੀ ਹੈ ਕਮੇਟੀ ਦੇ ਸਰਦਾਰ ਦੇ ਵੀਰਾਂ ਨੂੰ ਜਿਹੜਾ ਤੁਹਾਡਾ ਵੇਟ ਪਾਸ ਬਣਾਇਆ ਇਹਨੂੰ ਵਿਹਲਾ ਕਰਾ ਦਿਓ ਮੁੜ ਕੇ ਟੀਮਾਂ ਗਰਾਊਂਡ ਦੇ ਵਿੱਚ ਚਲੀਆਂ ਗਈਆਂ ਤੇ ਇੱਕ ਸਮਾਨ ਪੈ ਜਾਣਾ ਹੈ ਫਿਰ ਦੇਖਣ ਵਾਲੇ ਵੀਰਾਂ ਨੂੰ ਬਹੁਤ ਹੀ ਦਿੱਕਤ ਆਉਣੀ ਹੈ ਤੇ ਟੀਮਾਂ ਨੂੰ ਮੇਰੀ ਬੇਨਤੀ ਗਰਾਊਂਡ ਦੇ ਵਿੱਚ ਇੰਟਰ ਨਹੀਂ ਹੋਣਾ ਜਿੱਥੇ ਅਗਲਾ ਮੈਚ ਚੱਲਦਾ ਦੇਖੀ ਬਾਈ ਮਾੜਾ ਆ ਹੈਲੋ ਮਾੜਾ ਪਾਸੇ ਹੋ ਜਾਓ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਸਬਰ ਸਿਦਕ ਤੋਂ ਡੋਲੀ ਕਾਹਨੂੰ ਸ਼ੇਰ ਤੋਂ ਜਾਣ ਰਿਹਾ ਘਰ ਘਰ ਪਹੁੰਚੇ ਬਹਿ ਕੇ ਤੇਰੀ ਫੁੱਲ ਬੁਲਾਉਂਦੇ ਆ ਮਿੱਟੀ ਕਰਕੇ ਚੁੱਪ ਲਾਉਣਗੇ ਤੀਰੇ ਰਾਵਾਂ ਦੀ ਪੁੱਤ ਬਹਾਦਰ ਪੁੱਤ ਸਫਲ ਕਰ ਜਾਂਦੇ ਮਾਵਾਂ ਦੀ ਪੁੱਤ ਬਹਾਦਰ ਪੁੱਤ ਸਫਲ ਕਰ ਜਾਂਦੇ ਮਾਵਾਂ ਦੀ ਅੱਜ ਸ਼ੀੜੀ ਮਾਵਾਂ ਦੇ ਸ਼ੇਰ ਦਲੇਰ ਤੇ ਬੱਬਰ ਸ਼ੇਰ ਪੁੱਤਾਂ ਦੀ ਗੱਲ ਜਿਹੜੀ ਖੇਡ ਮੈਦਾਨ ਦੇ ਵਿੱਚ ਆਪ ਸਾਹਮਣੇ ਜਿਹੜਾ ਮੈਚ ਖੇਡਿਆ ਜਾ ਰਿਹਾ ਇੱਕ ਪਾਸੇ ਘੋੜੀਏ ਦੀ ਟੀਮ ਹੈ ਤੇ ਦੂਜੇ ਪਾਸੇ ਰਸੂਲਪੁਰ ਦੀ ਟੀਮ ਹੈ ਰਸੂਲਪੁਰੀਆ ਕਾਲੂ ਕਹਿੰਦੇ ਵੀ ਥੁੜੀਆ ਮਰਦਾ ਮਹਾਨ ਹੈ ਹੈਪੀ ਪਾਟਨ ਵਰਗੇ ਜੱਸੇ ਵਰਗੇ ਔਰ ਕਹਿੰਦੇ ਵੀ ਨਾਲ ਪੱਸੀਆ ਪਿੰਡ ਦਾ ਸੁਦੀਪ ਖੇਡਿਆ ਗੋਸੇ ਪਾਟੋ ਦੀ ਧਰਤੀ ਤੇ ਬੱਲੇ ਬੱਲੇ ਵੀ ਹੋਈ ਉੱਥੇ ਪਿੰਡ ਦੇ ਸਰਦਾਰ ਪਰਜਿੰਦਰ ਸਿੰਘ ਫਰਾੜ ਮੱਖਣ ਸਪੁੱਤਰ ਸਿੰਘ ਜੈਗਾ ਟੋਟਾ ਸਿੰਘ ਜੀ ਸਾਹਿਬ ਸਿੱਖਿਆ ਮੰਤਰੀ ਦੇ ਭਾਈ ਜੀ ਪੰਜਾਬ ਸਾਡੇ ਦਰਮਿਆਨ ਪਹੁੰਚ ਚੁੱਕੇ ਆ ਅਸੀਂ ਇਹਨਾਂ ਨੂੰ ਟੂਰਨਾਮੈਂਟ ਕਮੇਟੀ ਵੱਲੋਂ ਤੇ ਸਾਡੇ ਪੰਚਾਇਤ ਵੱਲੋਂ ਅਸੀਂ ਇਹ ਕਹਿੰਦੇ ਆ ਮੱਖਣ ਸਾਡੇ ਦੇ ਮੈਂ ਪਹੁੰਚ ਚੁੱਕੇ ਆ ਅਸੀਂ ਇਹਨਾਂ ਨੂੰ ਬਹੁਤ ਬਹੁਤ ਜੋਇਆ ਕਹਿੰਦੇ ਆ ਆਓ ਦੇਖਦੇ ਵੀ ਘੋੜੀ ਵਾਲਾ ਭੋਲੂ ਵਾਲੀ ਫਿਰ ਅਗਲੀ ਕਬੱਡੀ ਪਾਉਣ ਆਏ ਆ ਨਾਲ ਹੀ ਸਾਡੇ ਵੀਰ ਜਗ੍ਹਾ ਲੋੜੀ ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਲਾਈਵ ਵੱਧ ਦਾ ਧੰਨਵਾਦ ਆ ਪੂਰੀ ਦੁਨੀਆ ਭਰ ਦੇ ਵਿੱਚ ਤਸਵੀਰ ਜਾ ਰਹੀ ਹੈ ਸਾਡੇ ਵੀਰ ਇੰਦਰਜੀਤ ਹੋਣੀ ਹੈਪੀ ਹੋਣੀ ਵੀਡੇ ਹੋਣੀ
ਜਸ ਗਵਾਰ ਹੋਈ ਸਾਰਿਆਂ ਦਾ ਧੰਨਵਾਦ ਹੈ। ਔਰ ਕਹਿੰਦੇ ਕਿ ਪੂਰੀ ਦੁਨੀਆ ਭਰ ਦੇ ਵਿੱਚ ਦਿਖਾ ਦੇਣਾ ਸਾਡੇ ਜਿਹੜੀ ਢੱਲਾਂ ਵਾਲੇ ਗਵਾਰ ਦੇ ਪੂਰੀ ਦੁਨੀਆ ਦੀ ਤਸਵੀਰ ਜਾ ਰਹੀ ਹੈ। ਇਸ ਕਬੱਡੀ ਕੱਪ ਦੀ ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਲਾਈਵ ਹੌਟ ਦਾ, ਨਾਲ ਹੀ ਫੌਜੀ ਕੇਬਲ ਸਾਡਾ ਵੀ ਰਾਜਾ ਕੇਬਲ ਵਾਲਾ, ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਕਹਿੰਦੇ ਵੀ ਪੂਰੇ ਇਲਾਕੇ ਦੇ ਪਿੰਡਾਂ ਦੇ ਵਿੱਚ ਘਰ ਘਰ ਦੇ ਵਿੱਚ ਤਸਵੀਰ ਜਾ ਰਹੀ ਹੈ ਇਸ ਕਬੱਡੀ ਕੱਪ ਦੀ, ਜਿੱਥੇ ਰੱਬ ਗੱਲਾਂ ਕਰਦੇ ਨੇ ਤੇ ਹੀਰਾ ਬੋਲਦੀ ਆ, ਜਿਹੜੀ ਟੈਲੀਵਿਜ਼ਨ ਲੈ ਦੇ ਹੀਰਾ ਬੋਲਦੀ ਆ, ਘਰ ਘਰ ਦੇ ਵਿੱਚ ਤਸਵੀਰ ਜਾ ਰਹੀ ਹੈ ਇਸ ਕਬੱਡੀ ਕੱਪ ਦੀ। ਮਾਧੋਪੁਰ ਪਿੰਡ ਦਾ ਇੱਕ ਮਾਲ ਫੈਸਲਾ ਦਿੱਤਾ ਵੀ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਹੈ। ਬਹੁਤ ਮਿਹਰਬਾਨੀ ਹੈ ਵੀਰ ਜਿਹੜੇ ਜੰਗਲਾਂ ਲੰਘ ਅੰਦਰ ਆ ਰਹੇ ਨੇ, ਕਿਰਪਾ ਕਰਕੇ ਇਹ ਵੀ ਪਿਆਰ ਤੇ ਸਤਿਕਾਰ ਨਾਲ ਬਾਹਰ ਬੈਠ ਕੇ ਮੈਚ ਵੇਖਣ। ਔਰ ਨਾਲ ਹੀ ਮੇਰੀ ਬੇਨਤੀ ਹੈ ਬਾਦਰ ਦੇ ਦਾਦੇ ਵਾਲਾ ਵੀਰ ਟੀਮਾਂ ਜਿਹੜੀਆਂ ਬੇਨਤੀ ਬਾਅਦ ਵਿੱਚ ਰਹਿਣਗੀਆਂ, ਹੱਥ ਬੰਨ ਬੇਨਤੀ ਇਹਨਾਂ ਟੀਮਾਂ ਨੂੰ। ਗੁਰਤਾ ਜੀ ਦੋ ਮਿੰਟ ਤੁਹਾਡੇ ਲੈਣੇ ਆ, ਸਰਦਾਰ ਬਲਜਿੰਦਰ ਸਿੰਘ ਬਰਾੜ ਪਹੁੰਚ ਚੁੱਕੇ ਆ, ਅਸੀਂ ਇਹਨਾਂ ਨੂੰ ਜਿਹਾ ਵੀ ਨਾਲ ਹੀ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਸਾਨੂੰ ਕੁਝ ਸਹਾਇਤਾ ਕਿਸੇ ਇੱਕੋ ਸਾਡੇ ਤੱਕ ਅਜੇ ਤੱਕ ਕੀਤੀ ਨਹੀਂ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਸਾਡੇ ਬੇਨਤੀ ਹੈ ਰੱਜੀ ਵਾਲਾ ਪੀਰ ਤੇ ਮਾਰੂਗੀ ਦੇ ਦਰਮਿਆਨ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਸਾਡੇ ਦਸ ਤੇ ਗਿਆਰਾਂ ਜੀ, ਸਾਡੇ ਦਸ ਤੇ ਗਿਆਰਾਂ ਜੀ, ਹੁਣ ਠੀਕ ਹੈ ਗਰਾਊਂਡ 'ਚ ਗੇੜਾ ਕੱਢਦਾ। ਜਲਦੀ ਨਾਲ ਕਾਕਾ ਵੀ